सब तो पहला तो थोड़ा सारिया का ही बहुत बहुत धन्यवाद है। मेरी बेनती है कि 18 मार्च तो लैके पंजाब दे विच ये जड़ा सारा फड़ो फड़ाई दा दहशत दा जड़ा सरकार दावा कर रही है कि बहुत वड्डा असी कोई ऑपरेशन किया, अज उस सारी घटना नू 10 दिन के करीब जड़े है वो निकल चुके हैं। पहला भी असी अपना पक्ष दिता सी, जड़ी निर्दोष नौजवानों की अमृतधारी नौजवानों की खास करके जड़िया गिरफ्तारियों का मुद्दा सी उहदे उत्ते भी असी खुल के पहला अपने विचार रखे सी, उहदा विरोध किया सी। श्रोमणी अकाली दल ने लीगल विंग ने वकीलों की टीम भी बनाई सी जिन्हें बड़ी मेहनत करके काफ़ी नौजवानों नूं रिलीफ भी दवाया, पर असी बाकी गल्लां कहण तो थोड़ा गुरेज किया सी कि असी चाहते सी कि सरकार जिहड़ी है घट्टो घट्ट आप हुण इन्ना समा हो गया ते सारे हालात दे उत्ते की प्राप्ति हुई सरकार नूं, किस कारण करके एडा वड्डा ये ऑपरेशन करना पिया, इहदे बारे कुछ जानकारी देगी। पर मैनू अफसोस है कि जो कुछ निकलिया, क्योंकि एक नैशनल पद्धर दे उत्ते एडा वड्डा षडयंत्र रचा गया सी, इंटरनेट बंद करके पैरामिलिट्री फोर्स लगा के चप्पे चप्पे ते पुलिस लगा के और बड़ा वड्डा एक देश दे विच इंप्रेशन क्रिएट किया सी कि पता नहीं पंजाब दे विच की हो गया, सारी दुनिया नूं वहम पै गया, सारी दुनिया दे विच पंजाब दी बदनामी हो गई, सिख कौम दी बदनामी हो गई ते सारिआं नूं इह डर सी कि पता नहीं विचों की निकल आउणा है कि किड्डी कोई वड्डी कोई गंभीर साजिश पंजाब दे खिलाफ देश दे खिलाफ निकल आउणी है। पर अज जो सारा कुछ 10 दिनां दी कारगुजारी जिहड़े अंकड़े सरकार ने दित्ते आ उहनूं वेखण तों बाद मैं कह सकदा कि 353 जिहड़े आ टोटल नौजवान जिहड़े आ वो हुण तक पुलिस ने गिरफ्तार किए आ, जिहड़ा DGP साहब ने कल वेरवा दिता, ते 197 वह कहिंदे जी विचों छड दित्ते जिन्हां नूं कहिंदे कि जिन्हां दा कोई कसूर नहीं सी। हालांकि एक गल मैं हुणे कह देनी चाहुंदा कि वह जमानतां लैके छड्डे आ, उहनां दे केस विड्रा होने चाहीदे आ क्योंकि उन्हों का कसूर कोई नहीं सी, तुसी गल नूं वड्डी करन वास्ते दहशत पाउण वास्ते फड़े सी, जदों हुण तुसी मन लिया कि इन्हां दे खिलाफ कोई गंभीर केस नहीं है ते जिहड़ा तुसी 751 जो भी धारा लाई सी वो इन्हां नूं हुण साफ साफ इन्हां दे नाम दे उत्ते जिहड़ा धब्बा लाया वह भी ला देना चाहीदा, वो इन्हां दा केस ही वापस कर लेने चाहीदे आ, सरकार नूं होर हुण इस पासे हठ नहीं करना चाहीदा। इस करके एक तां वह बेनती करदा। दूजी गल कि 40 दे खिलाफ DGP साहब ने कल कहा कि कुछ केस हैगे ने, वह भी असी चाहांगे कि उहदे प्रापर वेरवे जे जनतक कर दिते जाण तां जो पता लग जाए कि किस तरह दे गंभीर वह केस ने। पर इहदे बावजूद भी यह हो गया कि 156 होर ने जिहड़े सरकार दे पुलिस दे अंकड़िया दे मुताबिक जिन्हां दे खिलाफ होर कुछ नहीं है, भी वह भी गल वड्डी बनाउण वास्ते ही फड़े होए ने। वह भी मैं बेनती करदा कि वह जिहड़े 156 ने, क्योंकि 40 दे उत्ते ही पुलिस ने मन्निया कि कोई थोड़े बहुते गंभीर चार्जिस हैगे ने, ते फिर बाकी जिहड़े 156 ने वह हुण सरकार नूं आपो अपने घरां दे विच भेज देने चाहीदे आ बिना किसी देरी तो, क्योंकि तुसीं आप ही मन्नी जांदे हो। एक यह है कि 1999 तो बाद 34 साल बाद पहली बारी पंजाब दे विच 7 नौजवानों ते पहला NSA लग्या सी, एक ते अज लग्या 1999 दे विच, उस तो बाद पंजाब च NSA नहीं लग्या 34 साल हो गए।
सत्त नौजवानों ते पहला लग्या सी ते एक ते अज हुण लग्या ते NSA लाया तुसी ते घटो घट ये तो दस दौ भी उन्होंने खिलाफ लभ्या की है क्योंकि हुण तक जिहड़ियां प्राप्तियां ने तुहाडियां वो तो उही ने जिहड़ियां पंज सत्त सिंगल बैरल जां डबल बैरल दियां बंदूकां जिहड़ियां पता नहीं लाइसेंस ही ने कि बिना लाइसेंस ने क्योंकि वह तो आर्म एक्ट का केस है जे सधारण किसी ने कोई नजायज वैपन रखा भी है नहीं रखा जाना चाहिए पर NSA जे 34 साल बाद दोबारा किसी ते पंजाब दे विच लग्या क्योंकि वह बाजे के वाला प्रधानमंत्री है बेचारा उत्ते भी लग्या हुण पट्ठे वढ़न गए तो बंदे ते NSA लग्या ते सरकार नूं चाहिदा असीं भगवंत मान जी नूं बेनती करते हैं कि ये पब्लिक जानना चाहती है पंजाब की देश की कि एडा कि गंभीर काम उन्होंने किया कोई वड्डी साजिश कोई रची सी उहदी जानकारी तो घट्टो घट्ट दिओ ना भी कित्थे कोई बंब ब्लास्ट होया कित्थे कोई वड्डा हादसा होया की होया कित्थे कोई तो गल लभे ना भी जिहड़ा तुसी लग्या कि सिर्फ यही सी कि वड्डा इशू बनाउणा सी एयरफोर्स का जहाज विच पाउणा सी ते उत्थे छड्डन दा बहाना बनाउणा सी क्योंकि सरकार काम करे जे सरकार नूं गलती लगती है किसी के खिलाफ एक्शन लैणा लवे असी इस गल नूं नहीं कहिंदे पर घट्टो घट जानकारी देना यह तो अधिकार है संविधान के सारे का कि जिन्होंने फड़िया क्योंकि यदा माड़ा असर पै रहा सारी दुनिया के सारे देश के पंजाब का और खास करके सिख नौजवानों का तो हाले तक ग्रेज क्यों है कि उन्होंने बारे जोड़ा तुम दस दे क्यों नहीं भी एडा कि गंभीर काम से जोड़ा उन्होंने किया जिदे वास्ते तुम हाले तक जी है वो तू डिटेल नहीं दस कर सकते इस करके मैं समझदा कि बिना कारण तो एडी वड्डी दहशत पाई गई बदनामी हुई पंजाब दे विच इंटरनेट बंद किया गया कारोबार पंजाब दे ठप हो गए है इनवैसटमेंट का माहौल जड़ा पंजाब दे विच जड़ा वो खत्म हो गया इस तो सवाए इस सारे ऑपरेशन दे नाल पंजाब नू कुछ हासिल नहीं होया हाँ कुछ ध्यान लोगों का जिहड़ा नवा 42,000 करोड़ का कर्जा चढ़िया सी उहदे तो ध्यान लोगों का हट गया सिद्धू मूसेवाल दे केस दा जिहड़ी गंभीरता बनी सी सरकार ते सीधे दोष लगदे सी मुख्यमंत्री साहब ते लगदे सी उहदे तो थोड़ा जिहा ध्यान हटाउण दे विच सरकार कामयाब हुई है जेलां दे विचों जिहड़ियां गंभीर इंटरव्यू आ रही सीगियां उहदे ते सरकार नूं रिलीफ मिलिया हो सकदा क्योंकि इस तरीके दे नाल सारा कंट्रोल करके मीडिया सारा ध्यान सरकार ने इहदे उत्ते लाया पर यह जिहड़ी साजिश रची गई पंजाब दे विच इहदे नाल मैं समझदा कि बहुत वड्डा ते लंबे समय वास्ते पंजाब दा नुकसान जिहड़ा केजरीवाल साहब ने भगवंत मान जी ने ते केंद्र सरकार ने सारिआं ने साडा रल के जिहड़ा वो कर दिता और दूजी मैं गल जिहड़ी फड़ो फड़ाई दी है उहदे ते मैं जिहड़ी है तुहाडे नाल कुछ गंभीरता सांझे करना चाहुंना कि सरदार अमृतपाल सिंह दी गिरफ्तारी दे संबंध विच बड़ा कुछ ड्रामा सारा दिन रोज देखण नूं मिलदा पुलिस दी एक नॉर्मल प्रैक्टिस है कि थोड़ा जिहा भी कोई गंभीर दोषी होवे ते जे उह पुलिस उहदा पिछा कर रही होवे जां भगौड़ा होवे ते इमीजिएटली सारे देश दे विच सारे एयरपोर्टां नूं सारे बॉर्डरां नूं नाल दी नाल रैड अलर्ट जारी हो जाती है कि आह बंदा साढ़े कोले जिहड़ा इह निकल गया ते जिथे भी कितें देश की किसी पुलिस नूं नज़र आवे वो इमीजिएटली जिहड़ी है उहनूं अरैसट करे क्योंकि जदों रैड अलर्ट हो जाती है तो फिर जिथे भी कोई पुलिस देख लवे उहनूं डिटेन कर सकती है तो सूबे की पुलिस नूं जिहड़ा इनफॉर्म कर सकती है हुण इह जिहड़ा ऑपरेशन सी इहदे विच तां देश दा गृह मंत्रालय भी इनवॉल्व सी पैरामिलिट्री फोर्सेज इनवॉल्व आ साडी सारी पुलिस इनवॉल्व आ ते आ हरियाणे दे साडे गृह मंत्री साहब अनिल विज जी उन्हां दा 25 मार्च नूं जिहड़ा सारियां अखबारां दे विच बयान छपिया एक दिन सारियां दे विच चैनलां दे विच भी छपिया और सारियां अखबारां दे विच भी छपिया और बयान की है कि हरियाणे दे गृह मंत्री कह रहे हैं कि पंजाब पुलिस अमृतपाल नूं फड़न वास्ते गंभीर नहीं सी जदों शाहबाद आया तो कहिंदे असी दस दिता सी भी किहड़े घर बैठा रोटी खा रहा
ਤੇ ਡੇਢ ਦਿਨ ਪੰਜਾਬ ਦੀ ਪੁਲਿਸ ਜਿਹੜੀ ਆ ਉੱਥੇ ਹਾਜ਼ਰ ਨਹੀਂ ਹੋਈ। ਮੈਂ ਪੜ੍ਹ ਕੇ ਦੱਸ ਦੇਣਾ, ਹੀ ਕਲੇਮ ਦੈਟ ਐਜ ਸੂਨ ਐਜ ਦੇਰ ਵਾਜ ਕ੍ਰੈਡੀਬਲ ਇਨਫੋਰਮੇਸ਼ਨ ਔਨ ਅੰਮ੍ਰਿਤਪਾਲ ਹਾਈਡਿੰਗ ਇਨ ਸ਼ਾਹਬਾਦ, ਦੀ ਪੁਲਿਸ ਇਨਫਾਰਮਡ ਦੇਅਰ ਕਾਊਂਟਰ ਪਾਰਟਸ ਇਨ ਪੰਜਾਬ, ਬਟ ਇਟ ਟੁੱਕ ਵਨ ਐਂਡ ਏ ਹਾਫ ਡੇ ਫਾਰ ਦੈਮ ਟੂ ਰੀਚ ਦੀ ਲੋਕੇਸ਼ਨ ਆਫ ਕੁਰੂਕਸ਼ੇਤਰਾ ਡਿਸਟ੍ਰਿਕਟ। ਅੱਜ ਤੋਂ ਘੰਟੇ ਸਵਾ ਘੰਟੇ ਦਾ ਰਸਤਾ ਚੰਡੀਗੜ੍ਹ ਤੋਂ ਸ਼ਾਹਬਾਦ। ਅਤੇ ਹੋਰ ਕੋਈ ਨਹੀਂ ਕਹਿ ਰਿਹਾ, ਹਰਿਆਣੇ ਦਾ ਗ੍ਰਹਿ ਮੰਤਰੀ ਕਹਿ ਰਿਹਾ। ਪਹਿਲਾਂ ਤਾਂ ਮੈਂ ਹਰਿਆਣੇ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, ਪੰਜਾਬ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਕਿ ਜੇ ਐਡਾ ਵੱਡਾ ਤੁਹਾਨੂੰ ਲੱਗਦਾ ਸੀ ਕਿ ਐਡਾ ਵੱਡਾ ਤੁਸੀਂ ਆਪਰੇਸ਼ਨ ਕੀਤਾ ਅਤੇ ਐਡੇ ਐਡੇ ਵੱਡੇ ਬੰਦੇ ਇਨਵਾਲਵ ਆ, ਤਾਂ ਕੀ ਤੁਸੀਂ ਹਰਿਆਣਾ ਗੌਰਮੈਂਟ ਨੂੰ ਅਲਰਟ ਨਹੀਂ ਸੀ ਕੀਤੀ? ਇਹ ਮੀਡੀਆ ਨੂੰ ਵੀ ਮੈਂ ਪੁੱਛਣਾ ਚਾਹੁੰਦਾ ਕਿ ਮੀਡੀਆ ਨੂੰ ਵੀ ਇਹ ਕੁਐਸਚਨ ਕਰਨੇ ਚਾਹੀਦੇ ਆ। ਉਹ ਔਨ ਰਿਕਾਰਡ ਕਹਿ ਰਹੇ ਆ ਕਿ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ, ਜਿਹੜਾ ਜਿਹਦੇ ਘਰ ਰੁਕਿਆ ਸੀ ਉਹਦੇ ਵੀ ਸਟੋਰੀ ਛਪੀ ਸੀ ਵੀ ਮੈਂ ਐਸ ਡੀ ਐਮ ਸਾਹਿਬ ਨੂੰ ਜਾ ਕੇ ਦੱਸ ਦਿੱਤਾ ਸੀ, ਅਸੀਂ ਡੀ ਸੀ ਸਾਹਿਬ ਨੂੰ ਵੀ ਦੱਸ ਦਿੱਤਾ ਸੀ ਕਿ ਸਾਡੇ ਘਰ ਅਚਾਨਕ ਆ ਕੇ, ਸਾਨੂੰ ਪਤਾ ਨਹੀਂ ਸੀ। ਅਤੇ ਫਿਰ ਕਿੰਨੇ ਰੋਕਿਆ ਹਰਿਆਣੇ ਦੀ ਪੁਲਿਸ ਨੂੰ, ਹਰਿਆਣੇ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਅਰੈਸਟ ਕਰਨ ਵਾਸਤੇ? ਕੋਈ ਤਾਂ ਹੋਊਗਾ, ਕਿਉਂਕਿ ਛੋਟੀ ਗੱਲ ਤਾਂ ਨਹੀਂ ਨਾ ਕਿ ਡੇਢ ਦਿਨ ਪੰਜਾਬ ਦੀ ਪੁਲਿਸ ਨੂੰ ਵੀ ਰੋਕਿਆ ਗਿਆ। ਇਹ ਗ੍ਰਹਿ ਮੰਤਰੀ ਹਰਿਆਣੇ ਦੇ ਕਹਿੰਦੇ, ਮੈਂ ਨਹੀਂ ਕਹਿੰਦਾ। ਅਤੇ ਹਰਿਆਣੇ ਦੀ ਆਪਣੀ ਪੁਲਿਸ ਨੇ, ਆਪਣੇ ਗ੍ਰਹਿ ਮੰਤਰੀ ਨੇ ਕੋਸ਼ਿਸ਼ ਨਹੀਂ ਕੀਤੀ? ਅਤੇ ਇਹ ਵੀ ਬੜਾ ਗੰਭੀਰ ਸਵਾਲ ਆ, ਉਹਨਾਂ ਨੂੰ ਕਿੰਨੇ ਰੋਕਿਆ? ਕੋਈ ਤਾਂ ਕੋਈ ਵੱਡੀ ਸਾਜਿਸ਼ ਹੈ ਨਾ ਇਹਦੇ ਪਿੱਛੇ, ਅਤੇ ਇਹ ਸਾਜਿਸ਼ ਦਾ ਵੀ ਪਰਦਾ ਖੁੱਲ੍ਹਣਾ ਚਾਹੀਦਾ ਕਿ ਤੁਸੀਂ ਸਾਰੀ ਦੁਨੀਆ ਦੇ ਵਿੱਚ ਬਦਨਾਮ ਕਰੀ ਜਾਂਦੇ ਹੋ, ਸਾਰਾ ਪੰਜਾਬੀ ਡਾਇਸਪੋਰਾ ਜਿਹੜਾ ਦੁਨੀਆ 'ਚ ਬੈਠਾ ਉਹ ਡਿਸਟਰਬ ਹੋਇਆ ਬੈਠਾ ਵਿਚਾਰਾ। ਅਤੇ ਹਰਿਆਣੇ ਦੇ ਜਿਹੜੇ ਮੰਤਰੀ ਜੀ ਨੇ ਔਨ ਰਿਕਾਰਡ ਜਵਾਬ ਦੇ ਰਹੇ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਹਾਂ ਵੀ ਜੇ ਉਹਨਾਂ ਦੀ ਇਨਫੋਰਮੇਸ਼ਨ ਆ ਗਈ ਸੀ ਕਿ ਤੁਸੀਂ ਇਨਕੁਆਇਰੀ ਆਰਡਰ ਕੀਤੀ ਕਿ ਕਿੱਥੇ ਡਲੇ ਹੋਈ ਹੈ, ਔਰ ਦੂਜਾ ਕੀ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਕੋਲ ਲਿਖਤੀ ਸ਼ਿਕਾਇਤ ਕੀਤੀ ਕਿ ਹਰਿਆਣਾ ਪੁਲਿਸ ਨੇ ਜਿਹੜਾ ਹੈਗਾ ਉਹਦੇ ਮੌਕੇ 'ਤੇ ਐਕਸ਼ਨ ਕਿਉਂ ਨਹੀਂ ਲਿਆ? ਇਹ ਦੋਨੇ ਐਕਸ਼ਨ ਇੰਪੋਰਟੈਂਟ ਸੀ। ਇਹਦਾ ਮਤਲਬ ਹੈ ਕਿ ਸਾਡੀ ਕੇਜਰੀਵਾਲ ਸਾਹਿਬ ਵਾਲੀ ਟੀਮ ਦਾ ਵੀ ਇੰਟਰਸਟ ਉਹੀ ਹੈ, ਔਰ ਦਿੱਲੀ ਦੀ ਬੀਜੇਪੀ ਸਰਕਾਰ ਦਾ, ਹਰਿਆਣੇ ਦੀ ਬੀਜੇਪੀ ਸਰਕਾਰ ਦਾ ਵੀ ਇੰਟਰਸਟ ਉਹੀ ਹੈ। ਅਤੇ ਦੋਨੇ ਹਿੱਕ ਠੋਕ ਕੇ ਦੇਸ਼ 'ਚ ਕਹਿ ਰਿਹਾ ਕਿ ਅਸੀਂ ਬੜਾ ਵੱਡਾ ਆਪਰੇਸ਼ਨ ਕੀਤਾ ਪੰਜਾਬ ਦੇ ਵਿੱਚ, ਅਤੇ ਇਹਦਾ ਰਾਜਨੀਤਿਕ ਫਾਇਦਾ ਤਾਂ ਤੁਸੀਂ ਲੈ ਲਿਆ। ਅਤੇ ਆਹ ਜਿਹੜੀ ਹੁਣ ਲੋਕਾਂ ਨੂੰ ਜਵਾਬਦੇਹੀ ਹੈ ਤੁਹਾਡੇ ਸਾਰੇ ਇਸ ਗੱਲ ਦੀ, ਇਹਦੇ ਜਵਾਬਦੇਹੀ ਜਿਹੜੀ ਹੈ ਇਹ ਕਿਹਦੀ ਹੋਊਗੀ? ਇਹ ਮੈਂ ਉਹਨਾਂ ਸਾਰਿਆਂ ਤੋਂ ਪੁੱਛਣਾ ਚਾਹੁੰਦਾ ਕਿ ਇਹਦਾ ਜਵਾਬ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਗੱਲ ਹੈ, ਆਪ ਤੁਸੀਂ ਐਡਮਿਟ ਕਰ। ਮੈਂ ਤਾਂ ਸੋਚਦਾ ਸੀ ਵੀ ਮੀਡੀਆ ਆਪ ਕੁਐਸਚਨ ਕਰਦਾ ਇਹਨਾਂ ਨੂੰ ਇਸ ਗੱਲ ਦੇ ਉੱਤੇ, ਕਿਉਂਕਿ ਬੜੀ ਵੱਡੀ ਐਡਮਿਸ਼ਨ ਹੈ। ਇੱਕ ਸਟੇਟ ਦਾ ਗ੍ਰਹਿ ਮੰਤਰੀ ਕਹਿ ਰਿਹਾ, ਜਿਸ ਸਟੇਟ ਦੀ ਰਾਜਧਾਨੀ ਸਾਡੇ ਇੱਥੇ ਚੰਡੀਗੜ੍ਹ ਦੇ ਵਿੱਚ ਹੈ ਉਸ ਸਟੇਟ ਨਾਲ ਤਾਲਮੇਲ ਨਹੀਂ ਸੀ, ਅਤੇ ਪੈਰਾਮਿਲਟਰੀ ਫੋਰਸ ਤੁਸੀਂ ਦਿੱਲੀਓਂ ਜਾ ਕੇ ਕਾਹਦੇ ਵਾਸਤੇ ਲਿਆਂਦੀ ਹੈ? ਫਿਰ ਘਰ ਦੇ ਵਿੱਚ ਆਪਣੀ ਚੰਡੀਗੜ੍ਹ ਦੀ ਕੈਪੀਟਲ ਦੇ ਵਿੱਚ ਨਾਲ ਦੀ ਸਟੇਟ ਨਾਲ ਤੁਹਾਡਾ ਤਾਲਮੇਲ ਨਹੀਂ ਸੀ, ਅਤੇ ਇਹ ਕਮਜ਼ੋਰੀ ਕਿਹਦੀ ਹੈ, ਇਹ ਫੇਲਰ ਕਿਹਦਾ? ਕਿਉਂਕਿ ਹਾਈਕੋਰਟ ਨੇ ਵੀ ਕੁਐਸਚਨ ਕੀਤਾ ਨਾ ਵੀ ਇਹ ਫੇਲਰ ਤਾਂ ਤੁਹਾਡਾ, ਵੀ ਇੰਨੀ ਤੁਹਾਡੇ ਕੋਲ ਪੁਲਿਸ ਵੀ ਹੈ, ਸਾਰਾ ਕੁਛ ਹੈ। ਦੂਜੀ ਗੱਲ ਹੈ ਕਿ ਇਸੇ ਆੜ ਦੇ ਵਿੱਚ ਮੀਡੀਆ ਦੇ ਉੱਤੇ ਬਹੁਤ ਵੱਡਾ, ਮੈਂ ਸਮਝਦਾ ਕਿ ਓਪਰੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ। ਪਹਿਲਾਂ ਅਖਬਾਰਾਂ ਨਾਲ ਵੈਸਾ ਵਿਤਕਰਾ ਹੁੰਦਾ ਸੀ, ਅਜੀਤ ਸਾਡੀ ਸਭ ਤੋਂ ਵੱਡੀ ਅਖਬਾਰ ਹੈ, ਉਹਦੇ ਖਿਲਾਫ ਜਿਹੜਾ ਇਸ਼ਤਿਹਾਰ ਬੰਦ ਕਰਕੇ ਅਤੇ ਕਈ ਤਰ੍ਹਾਂ ਦੇ ਦਬਾਅ ਪਾ ਕੇ ਉਹਦਾ ਜਿਹੜਾ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਹਾਲਾਂਕਿ ਸਭ ਤੋਂ ਵੱਡੀ ਕ੍ਰੈਡੀਬਲ ਅਖਬਾਰ ਹੈ ਸਾਡੀ ਪੰਜਾਬ ਦੀ। ਇਸੇ ਤਰ੍ਹਾਂ ਜੰਗੇ ਆਜ਼ਾਦੀ ਦਾ ਬਹਾਨਾ ਬਣਾ ਕੇ ਅਤੇ ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ ਗਿਆ, ਅਤੇ ਹੁਣ ਕਿੰਨੇ ਹੀ ਯੂਟਿਊਬ ਚੈਨਲ, ਕਿੰਨੇ ਹੀ ਫੇਸਬੁੱਕ ਪੇਜਸ, ਕਈਆਂ ਦੇ ਟਵਿੱਟਰ ਹੈਂਡਲ, ਇਹ ਦੇਸ਼ ਐਮਰਜੈਂਸੀ ਨਾਲੋਂ ਵੀ ਮਾੜੇ ਜਿਹੜੇ ਹਾਲਾਤ ਆ ਉਹ ਇਸ ਸਰਕਾਰ ਨੇ ਪੈਦਾ ਕਰ ਦਿੱਤੇ। ਅੱਜ ਤੱਕ ਮੇਰੇ ਖਿਆਲ ਇਹ ਤਾਂ ਉਦੋਂ ਵੀ ਨਹੀਂ ਹੋਇਆ ਹੋਣਾ ਕਿ ਸਿੱਧਾ ਜਿਹੜੇ ਕੋਈ ਚੈਨਲ ਚਲਾਉਂਦਾ, ਕੋਈ ਪੇਜ ਚਲਾਉਂਦਾ, ਉਹਦੇ ਘਰ ਪੁਲਿਸ ਰੇਡ ਕਰਦੀ ਹੋਵੇ। ਪਹਿਲਾਂ ਚੈਨਲ ਬੰਦ ਕੀਤੇ ਉਹਨਾਂ ਦੇ, ਉਹਨਾਂ ਦੇ ਪੇਜ ਹਟਾਏ, ਫਿਰ ਉਹਨਾਂ ਨੂੰ ਦਬਾਉਣ ਵਾਸਤੇ ਉਹਨਾਂ ਦੇ ਘਰੇ ਪੁਲਿਸ ਭੇਜੀ ਗਈ ਵੀ ਤੇਰੇ 'ਤੇ ਪਰਚਾ ਕਰਾਂਗੇ ਜੇ ਤੂੰ ਕਿਸੇ ਤਰ੍ਹਾਂ ਵੀ ਕਿਸੇ ਗੱਲ ਦੇ ਖਿਲਾਫ ਜਿਹੜੀ ਆ ਆਵਾਜ਼ ਉਠਾਈ। ਇਸ ਕਰਕੇ ਇਹ ਮੈਂ ਸਮਝਦਾ ਕਿ ਜਿਹੜੇ ਆ ਲੋਕਤੰਤਰ ਦਾ ਕਤਲ ਕਰਨ ਵਾਲੀ ਗੱਲ ਆ,
कि जे तुसी डेमोक्रेसी दे विच मीडिया दा गला इस हद तक जिहड़ा घुटदे हो तो फिर इस तो वड्डी जिहड़ी आ होर की गल हो सकदी। एक साडे प्रधान साहब ने जिहड़ा फसलां दा बहुत वड्डा नुकसान होया, काफ़ी वड्डा टूर पंजाब दे वख-वख इलाकियां ते कीता, सरकार ने कंपनसेशन भी जिहड़ी आ उह अनाउंस कीती आ, पर मैं बेनती करदा सरकार नूं कि इह पिछलियां कंपनसेशनां दी तरह ना रह जावे, क्योंकि ना पिछली कणक दी लोकां नूं मिलिया हुण तक मुआवजा, ना जिहड़ी झोने दी फसल तबाह होई उहदा हुण तक मुआवजा मिलिया। इस करके ऐतकी जिहड़ा नुकसान होया बहुत वड्डे पद्धर ते होया, गड़िया नाल, मीह नाल, नेरी नाल, टारनेडो नाल, हर तरह का नुकसान जिहड़ा किसान दा होया। इस करके सरकार कृपा करके अनाउंसमेंट तक सीमित ना रहे, इनू टाइम बाउंड करके सारे प्रोसैस नू गिरदौरियां दे नू ते इमीजिएटली जिहड़ा रिलीफ है वह किसानां नू देना चाहिए, क्योंकि लगातार फसलां बर्बाद होनियां यह किसान वास्ते जिहड़ी है बहुत वड्डी खतरे की घंटी है। इस करके उस पासे उन्हां दा ध्यान होना चाहिए। एक मैं होर बेनती करदा मुख्यमंत्री साहब नू कि वह पंजाबी दी उदाहरण है कि सत घरता डैन भी छड्ड दिंदी है, कि आ पहला पंज प्यारियां दे भी जिहड़े नां ते हस्पताल दूजे बने सी, कोई वड्डे सेंटर बने सी, उन्हां दे नां हटाउण दी कोशिश कीती, गुरु साहिबान दे नां हटाउण दी कोशिश कीती, सारे थावां ते प्रोटेस्ट होया। पर अज जिहड़ी है अजीत अखबार दे विच वड्डी खबर आ, मैं पढ़ के हैरान सी, खटखड़ कलां जिथे सरकार ने जाके सहुं चुकी सी शहीद भगत सिंह दा जद्दी पिंड, उत्थे भी जाके शहीद दे पिंड जाके शहीद दी फोटो लाती है। इस तों वड्डा हुण तुसीं जिहड़ा उह की करोगे? मैं केजरीवाल साहब नूं भी बेनती करदा कि तुहाडी सरकार की कर रही है, घट्टो घट्ट वह जिस थां ते जाके सहुं चुकी सी, जिहदे नां दे उत्ते एडा तुसीं ड्रामा कीता सी, उस शख्सियत की शहीद आजम सरदार भगत सिंह की उहदे पिंड दे विच लगी फोटो ला के ते प्रधान मुख्यमंत्री साहब ने अपनी फोटो ला दी। इस करके बहुत माड़ा रुझान है, ये हंकार भी है, खैर नहीं होना चाहिए इस पद्धर ते, क्योंकि कुछ ना कुछ सोचना चाहिए। वो फोटो मैं इन्हां नूं बेनती करदा कि सारे देशवासियों तो माफ़ी मंग के उत्थे शहीद आजम भगत सिंह की फोटो अपनी फोटो हटा के इन्हां नूं लाउणी चाहिए, क्योंकि नहीं लाउणगे तो फिर लोकी लाउणगे, क्योंकि शहीदां दा सत्कार करना तो लोकी जाणदे आ। पर चंगी गल है कि ये जिहड़ा काम होया बहुत माड़ा होया, ये मैं मुख्यमंत्री साहब नूं बेनती करदा कि वह हटा दिओ कृपा करके, वो फोटो जिहड़ी है उहदा बहुत वड्डा इतिहास है, जिहड़ी शहीद आजम दी पहलां लगी सी। एक तां हैल्थ सेंटर 10 बैड दा पहलां हस्पताल सी, तो उहनूं हुण छोटा करके तो वह बनाता मुहल्ला क्लिनिक, यही बड़ी वड्डी देन है तुहाडी पिंड नूं, वी बणिया बणाया हस्पताल खत्म करके तो मुहल्ला क्लिनिक बनाती, उत्तों शहीद दी फोटो भी लाती, नाल होर भी जिहड़े आ फ्रीडम फाइटर दीआं फोटो सीगीआं, सरदार अजीत सिंह रंधी सी, होर सी, सारियां हटातियां। ये काम नहीं होना चाहिए, ये मुख्यमंत्री साहब इहनूं तुरंत रिवर्स कर। बाकी जिहड़ी साडी श्रोमणी अकाली दल दी लीगल विंग दी टीम है, मैं इहनां दा धन्नवाद भी करदा, सरदार अर्शदीप सिंह कलेर साहब साडे प्रधान ने, लीगल विंग दे स्पोक्समैन भी है, कि सारी टीम ने पंजाब दे विच इस जिहड़ा जुल्म नौजवानां ते शुरू होया सी इहदे वास्ते बड़ी डट के मेहनत कीती है और हुण तक कर रहे। उहदी जिहड़ी डिटेल की है वह मैं अर्शदीप भरा नूं बेनती करदा, वह डिटेल जी थोड़े नाल सारी जी साझी कर दें। चीमा साहब ने सारी गल बहुत डिटेल दे विच रखी है, मैनूं नहीं लगता कि कोई एंगल ये प्रति रह गया, पर नौजवान होने के नाते मैं जी लीगल दी जो काम किया वह भी दसूँगा, पर मैं दो तीन गल् जरूर करनिया चाहूँगा। अज पंजाब दे विच जो हालात ने यह सानू यह ज़्यादा लग रहा कि हथियारों नालों विचारां दे उत्ते वध वड्डा हमला है, क्योंकि जिस तरीके की इमेज पंजाब की भगवंत मान सरकार ने नैशनल लैवल पर इंटरनैशनल लैवल पर प्रचारनी चाहिए है, यह साडे नौजवानों के लिए एक बहुत वड्डा धक्का है, और नौजवान होने के नाते यह साडा फर्ज बनता है कि असी इहदे अगेंस्ट आवाज़ चकीए। चीमा साहब ने दस्या कि किस तरीके देखो सैटेलाइट सेंटर जिहड़े पंज प्यारां दे नां ते बने सी, उहनां दे नां बदल की कोशिश की गई, उत्थे फोटो अपनी लाने की कोशिश की गई, वह हमला कित्थे सी? वह हमला पंजाबियों के विचारों ते सी, पंजाब की अमीर विरासत दे उत्ते सी। इसे तरीके दे नाल जो खटखट कलां दे विच होया
ਉਹ ਸਾਡੇ ਸ਼ਹੀਦਾਂ ਦੇ ਵਿਚਾਰਾਂ ਦੇ ਉੱਤੇ ਹਮਲਾ ਹੈ। ਔਰ ਭਗਵੰਤ ਮਾਨ ਸਾਹਿਬ ਕੇਜਰੀਵਾਲ ਦੇ ਕਹਿਣ 'ਤੇ ਪੰਜਾਬ ਦੀ ਜਿਹੜੀ ਹਿਸਟਰੀ ਦੇ ਨਾਲ ਛੇੜਛਾੜ ਕਰ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਆਪਣੀ ਨੈਸ਼ਨਲਿਸਟ ਦੀ ਇਮੇਜ ਨੂੰ ਇਹ ਪੰਜਾਬ ਦੇ ਸਿਰ ਦੇ ਉੱਤੇ ਔਰ ਪੰਜਾਬੀਆਂ ਨੂੰ ਬਦਨਾਮ ਕਰਕੇ ਜੋ ਚਮਕਾਉਣੀ ਚਾਹੁੰਦੇ ਨੇ, ਇਹ ਮੈਨੂੰ ਲੱਗਦਾ ਵੀ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਅਤੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ ਇਸ ਤਰੀਕੇ ਦੇ ਨਾਲ ਕਿਉਂ ਸਾਡੀਆਂ ਸੰਸਥਾਵਾਂ ਦੇ ਨਾਲ, ਕਿਉਂ ਸਾਡੇ ਵਿਚਾਰਾਂ ਦੇ ਨਾਲ ਭਗਵੰਤ ਮਾਨ ਸਰਕਾਰ ਖੇਡ ਰਹੀ ਹੈ। ਔਰ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਜਿੰਨੇ ਉਰੇ ਸੀਨੀਅਰ ਪੱਤਰਕਾਰ ਨੇ, ਜਰਨਲਿਸਟ ਨੇ, ਉਹ ਸਾਰੇ ਇਸ ਗੱਲ ਨੂੰ ਜਾਣਦੇ ਨੇ ਕਿ ਜੋ ਝੰਡੇ ਦਿਖਾਏ ਗਏ ਸੀ ਉਹ ਝੰਡੇ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦਾ ਫਲੈਗ ਸੀ। ਜਿਹੜੀਆਂ ਸਟੇਟਾਂ ਦਾ ਜ਼ਿਕਰ ਕੀਤਾ ਗਿਆ, ਉਹ ਜੀਂਦ ਸਟੇਟ, ਪਟਿਆਲਾ ਸਟੇਟ, ਫਰੀਦਕੋਟ ਸਟੇਟ, ਉਹ ਸਾਡੀ ਸਿੱਖ ਇਤਿਹਾਸ ਹੈ। ਉਹਨੂੰ ਵੀ ਤੁਸੀਂ ਗਲਤ ਤਰੀਕੇ ਦੇ ਨਾਲ ਪੇਂਟ ਕਰਕੇ ਲੋਕਾਂ 'ਚ ਰੱਖਣਾ ਚਾਹੁੰਦੇ ਹੋ ਔਰ ਦਿਖਾਉਣਾ ਚਾਹੁੰਦੇ ਹੋ ਕਿ ਐਂਟੀ ਨੈਸ਼ਨਲ ਜਿੱਦਾਂ ਕੋਈ ਚੀਜ਼ ਹੈ, ਉਹ ਤਾਂ ਸਾਰਾ ਪਾਰਟ ਆਫ ਰਿਕਾਰਡ ਹੈ। ਉਹ ਕਿਹੜੀ ਐਸੀ ਚੀਜ਼ ਹੈ ਜਿਹੜੀ ਸਾਡੀ ਕਿਤਾਬਾਂ ਦੇ ਵਿੱਚ ਮੌਜੂਦ ਨਹੀਂ, ਸਾਡੀ ਲਾਇਬ੍ਰੇਰੀਆਂ ਦੇ ਵਿੱਚ ਮੌਜੂਦ ਨਹੀਂ? ਸੋ ਉਹਨੂੰ ਵੀ ਤੁਸੀਂ ਇਸ ਤਰੀਕੇ ਨਾਲ ਦਿਖਾਓਗੇ ਕਿ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਹੋ ਰਿਹਾ। ਇਹ ਸਿੱਧਾ ਸਿੱਧਾ ਪੰਜਾਬ, ਪੰਜਾਬੀਆਂ ਦੇ ਵਿਚਾਰਾਂ ਦੇ ਉੱਤੇ ਹਮਲਾ ਹੈ, ਜਿਹੜਾ ਕਿ ਹਰ ਕਿਸ ਬਰਦਾਸ਼ਤ ਨਹੀਂ। ਮੈਂ ਤਾਂ ਹੀ ਕਹਿਣਾ ਕਿ ਹਥਿਆਰਾਂ ਨਾਲੋਂ ਵੀ ਵੱਡੀ ਗੱਲ ਵਿਚਾਰਾਂ ਦੀ ਹੈ। ਇਹ ਹਮਲਾ ਵਿਚਾਰਾਂ ਦੇ ਉੱਤੇ ਵੱਡਾ, ਕਿਉਂਕਿ ਚੀਮਾ ਸਾਹਿਬ ਨੇ ਬੜਾ ਕਲੀਅਰ ਕਰਤਾ ਹੈ ਕਿ ਹਥਿਆਰ ਤਾਂ ਜਿਹੜੇ ਉੱਥੇ ਲੱਭੇ ਨੇ ਉਹ ਸਾਰਿਆਂ ਨੇ ਦੇਖੇ ਨੇ, 12 ਬੋਰ ਦੀਆਂ ਬੰਦੂਕਾਂ ਨੇ, ਲਸੰਸੀ ਨੇ ਨਹੀਂ ਲਸੰਸੀ ਨੇ, ਉਹ ਸਰਕਾਰ ਦੀ ਜਾਂਚ ਦਾ ਵਿਸ਼ਾ। ਔਰ ਜਿਹੜਾ ਦੂਸਰਾ ਗੱਲ ਹੈ, ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਜਿਹੜਾ ਲੀਗਲ ਵਿੰਗ ਦੀ 14 ਮੈਂਬਰੀ ਕਮੇਟੀ ਬਣਾਈ ਹੈ, ਮੈਂ ਦੱਸਣਾ ਚਾਹੁੰਦਾ ਕਿ ਅੱਜ ਤੱਕ ਸਾਨੂੰ 122 ਦੇ ਕਰੀਬ ਉਹਦੇ 'ਚ ਕੁਆਇਰੀਜ਼ ਆਈਆਂ ਨੇ, ਲੋਕਾਂ ਨੇ ਫੋਨ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਮੈਕਸੀਮਮ ਬੰਦੇ ਉਹ ਵਾਲੇ ਨੇ ਜਿਹੜੇ ਕਿ 151 ਲਾ ਕੇ ਸਰਕਾਰਾਂ ਨੇ ਜੇਲ੍ਹਾਂ ਦੇ ਵਿੱਚ ਡੱਕੇ ਨੇ, ਔਰ ਸਟੂਡੈਂਟ ਨੇ ਖਾਸ ਕਰਕੇ 20-20 ਸਾਲ ਦੇ, ਔਰ ਉਹਨਾਂ 'ਚੋਂ ਬਹੁਤ ਸਟੂਡੈਂਟ ਇਹੋ ਜਿਹੇ ਨੇ ਜਿਨ੍ਹਾਂ ਦੇ ਇਸ ਗੱਲ ਕਰਕੇ ਪੇਪਰ ਵੀ ਮਿਸ ਹੋ ਗਏ। ਸਾਡੀ ਸਰਕਾਰ ਦਾ ਉਹਨਾਂ ਦੇ ਪ੍ਰਤੀ ਧੱਕਾ ਹੈ ਕਿ ਉਹਨਾਂ ਨੂੰ ਐਗਜ਼ਾਮ ਦੇਣ ਤੋਂ ਮਨਾ ਕੀਤਾ ਗਿਆ। ਦੇਖੋ ਇਹ ਗੱਲ ਸਾਰੇ ਆਪਾਂ ਸਮਝਦੇ ਹਾਂ ਕਿ 18 ਤਰੀਕ ਨੂੰ ਜਦੋਂ ਇਹ ਵਾਕਾ ਹੁੰਦਾ, ਉਸ ਤੋਂ ਪਹਿਲਾਂ ਤੱਕ ਅੰਮ੍ਰਿਤਪਾਲ ਦੇ ਉੱਤੇ ਕੋਈ ਐਸਾ ਕੇਸ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਦਰਜ ਨਹੀਂ ਸੀ, ਜੇ ਦਰਜ ਸੀ ਤਾਂ ਕਦੇ ਪਬਲਿਕ ਡੋਮੇਨ 'ਚ ਲਿਆਉਂਦਾ ਨਹੀਂ ਗਿਆ। ਤਾਂ ਜਿਹੜਾ ਕੋਈ ਬੱਚਾ ਸਕੂਲ ਪੜ੍ਹਦਾ, ਜਿਹੜਾ ਕੋਈ ਬੱਚਾ ਕਿਤੇ ਕੋਈ ਕੰਮ ਕਰਦਾ, ਅਗਰ ਉਹ ਕਿਸੇ ਦੇ ਵਿਚਾਰ ਸੁਣ ਰਿਹਾ ਅਤੇ ਤੁਸੀਂ ਉਸ ਚੱਕਰ ਦੇ ਵਿੱਚ ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਉ, ਤਾਂ ਮੈਨੂੰ ਇਹ ਦੱਸੋ ਕਿ ਉਹ ਬੱਚਿਆਂ ਦਾ ਕੀ ਕਸੂਰ ਹੈ, ਉਹ ਪੰਜਾਬੀ ਨੌਜਵਾਨਾਂ ਦਾ ਔਰ ਖਾਸ ਕਰਕੇ ਸਿੱਖ ਨੌਜਵਾਨਾਂ ਦਾ ਕੀ ਕਸੂਰ ਹੈ ਕਿ ਸਿਰਫ ਇਸ ਗੱਲ ਕਰਕੇ ਉਹਨਾਂ ਦੇ ਭਵਿੱਖ ਨਾਲ ਖੇਡਿਆ ਗਿਆ ਕਿ ਉਹਨਾਂ ਨੇ ਜਾਂ ਤਾਂ ਕੋਈ ਫੋਟੋ ਸ਼ੇਅਰ ਕਰਤੀ ਜਾਂ ਕਦੇ ਉਹ ਕਿਸੇ ਦੀਵਾਨ ਦੇ ਵਿੱਚ ਗਏ ਨੇ। ਇਸ ਤਰੀਕੇ ਦੇ ਨਾਲ ਅਗਰ ਸਰਕਾਰਾਂ ਕੰਮ ਕਰਨਗੀਆਂ ਤਾਂ ਇਹ ਬਹੁਤ ਘਾਤਕ ਹੈ, ਕਿਉਂਕਿ ਜਿਹੜੇ ਨੌਜਵਾਨ ਨੂੰ ਅੱਜ ਤੁਸੀਂ ਫੜ ਕੇ ਜੇਲ੍ਹ ਦੇ ਵਿੱਚ ਸਿੱਟਤਾ, ਜਿਹਦੀ ਇੱਕ ਰਾਤ ਵੀ ਲਵਾਤੀ, ਤਾਂ ਮੈਨੂੰ ਦੱਸੋ ਉਹਦੀ ਮਾਨਸਿਕ ਸਥਿਤੀ ਕੀ ਬਣਾਤੀ। ਔਰ ਪੰਜਾਬ ਸਰਕਾਰ ਇੱਕ ਗੱਲ 'ਤੇ ਹੋਰ ਝੂਠ ਬੋਲ ਰਹੀ ਹੈ, ਇਹ ਕਹਿੰਦੇ ਜੀ ਅਸੀਂ ਰਿਹਾ ਕਰਤੇ, ਉਹ ਰਿਹਾ ਨਹੀਂ ਕੀਤੇ, ਉਹ ਬੇਲਾਂ ਦੇ ਉੱਤੇ ਛੱਡੇ ਗਏ ਨੇ, ਉਹਨਾਂ ਦੇ ਕੇਸ ਅੱਜ ਵੀ ਸਟੈਂਡ ਕਰਦੇ ਨੇ। ਸੋ ਪੰਜਾਬ ਸਰਕਾਰ ਨੂੰ ਪਹਿਲਾਂ ਤੁਰੰਤ ਪ੍ਰਭਾਵ ਨਾਲ ਉਹ ਕੇਸ ਜਿਹੜੇ ਨੇ ਉਹ ਵਿਡਰਾਅ ਕਰਨੇ ਚਾਹੀਦੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਨੇ ਐਸੇ 46 ਨੌਜਵਾਨਾਂ ਨੂੰ ਕੋਸ਼ਿਸ਼ ਕਰਕੇ ਰਿਹਾ ਕਰਾਇਆ, ਜਿਨ੍ਹਾਂ ਨੂੰ 151 ਦੇ ਵਿੱਚ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਸੀ। ਔਰ ਲਗਾਤਾਰ ਅਸੀਂ ਆਵਾਜ਼ ਚੱਕ ਰਹੇ ਹਾਂ ਕਿ ਜਿਹੜੇ SDM ਸਾਹਿਬਾਨ ਨੇ ਉਹ ਆਪਣੇ ਦਫ਼ਤਰਾਂ 'ਚ ਸ਼ਾਮ ਨੂੰ ਨਹੀਂ ਬਹਿੰਦੇ, ਸਰਕਾਰ ਦੀਆਂ ਹਦਾਇਤਾਂ ਨੇ ਕਿ ਕੋਈ ਬੇਲ ਬੌਂਡ ਲੈ ਕੇ ਆਵੇ, ਕਿਉਂਕਿ 151 ਦਾ ਬੜਾ ਸਿੰਪਲ ਪ੍ਰੋਸੈਸ ਹੈ। ਅਗਰ ਕਿਸੇ ਦੀ ਕਾਰਵਾਈ ਕੀਤੀ ਹੈ, ਅਗਰ ਉਹ ਬੇਲ ਬੌਂਡ ਲੈ ਕੇ ਆਉਂਦਾ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਤੁਸੀਂ ਸਾਰੇ ਜਾਣਦੇ ਹੋ। ਪਰ ਹੁਣ SDM ਸਾਹਿਬਾਨ ਕੀ ਕਰਦੇ ਨੇ ਕਿ ਦਫ਼ਤਰਾਂ 'ਚ ਨਹੀਂ ਬਹਿੰਦੇ, ਸਰਕਾਰਾਂ ਦੀ ਡਾਇਰੈਕਸ਼ਨ ਹੈ ਔਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾ ਰਿਹਾ। ਸੋ ਬੜੀ ਮੁਸ਼ਕਿਲ ਦੇ ਨਾਲ 46 ਨੌਜਵਾਨਾਂ ਨੂੰ ਉਹ 151 ਦੇ ਕੇਸਾਂ ਦੇ ਵਿੱਚ ਬਾਹਰ ਕਢਾਇਆ, ਔਰ ਹਲੇ ਵੀ ਬਹੁਤ ਸਾਰੇ ਨੌਜਵਾਨ ਅੰਦਰ ਨੇ। ਮੈਂ ਤਾਂ ਹੁਣ ਬਾਹਰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਪਰਿਵਾਰਾਂ ਨੂੰ ਕਿ ਜਿਨ੍ਹਾਂ ਦੇ ਬੱਚੇ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਮਾਤਾ ਪਿਤਾ ਆਪਣੇ ਬੇਲ ਬੌਂਡ ਲੈ ਕੇ SDM ਦੇ ਕੋਲ ਜਾਣ। ਅਗਰ SDM ਸਾਹਿਬ ਮੁਨਕਰ ਨੇ ਉਹਨਾਂ ਨੂੰ ਛੱਡਣ ਦੇ ਲਈ, ਤਾਂ ਉਹ DC ਸਾਹਿਬ ਨੂੰ ਲਿਖਤੀ ਸ਼ਿਕਾਇਤ ਕਰਕੇ ਉਹ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਪਹੁੰਚਦੀ ਕਰਨ, ਤਾਂ ਕਿ ਆਪਾਂ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਵਿੱਚ ਰਿੱਟ ਪਾ ਕੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਨੂੰ ਦਿਖਾਈਏ ਕਿ ਕਿਸ ਤਰੀਕੇ ਦੇ ਨਾਲ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਉਹ ਡੈਮੋਕ੍ਰੇਟਿਕ ਕਦਰਾਂ ਕੀਮਤਾਂ ਦਾ ਘਾਣ ਕਰ ਰਹੀ ਹੈ। ਔਰ ਇਸ ਤੋਂ ਬਿਨਾਂ ਜਿਨ੍ਹਾਂ 'ਤੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ 'ਚ ਇੱਕ FIR ਨੰਬਰ 26 ਹੈ, ਪੁਲਿਸ ਸਟੇਸ਼ਨ ਬਾਬਾ ਬਕਾਲਾ ਦੀ ਹੈ, FIR ਨੰਬਰ 29 ਹੈ, ਪੁਲਿਸ ਸਟੇਸ਼ਨ ਅਜਨਾਲਾ ਦੀ ਹੈ, ਫਿਰ ਉਸ ਤੋਂ ਬਾਅਦ FIR ਨੰਬਰ 39 ਹੈ, ਇਹ ਮਰੀ ਕਲਾਂ ਅੰਮ੍ਰਿਤਸਰ ਦੀ ਹੈ, ਔਰ ਇਸ ਤੋਂ ਬਿਨਾਂ 2 FIR ਹੋਰ ਹੈ ਜਿਨ੍ਹਾਂ ਅੱਡ FIR 'ਚ ਜਿਹ 'ਚ 307 ਲੱਗੇ, ਆਰਮਜ਼ ਐਕਟ ਲੱਗਿਆ,
ਉਹ ਐਫ ਆਈ ਆਰਾਂ 'ਚ 24 ਦੇ ਕਰੀਬ ਜਿਹੜੇ ਨੌਜਵਾਨ ਨੇ ਉਹਨਾਂ ਦੇ ਲਈ ਸਾਡੇ ਵਕੀਲ ਸਾਹਿਬਾਨ ਅਜਨਾਲਾ ਕੋਰਟ ਹੋਵੇ, ਬਾਬਾ ਬਕਾਲਾ ਕੋਰਟ ਹੋਵੇ, ਉੱਥੇ ਸ਼੍ਰੋਮਣੀ ਅਕਾਲੀ ਦਲ ਲੀਗਲ ਸੈੱਲ ਦੇ ਵਕੀਲ ਸਾਹਿਬਾਨ ਪੇਸ਼ ਹੋ ਰਹੇ ਨੇ, ਉਹਨਾਂ ਦੀ ਲੜਾਈ ਲੜ ਰਹੇ ਹੈ। ਔਰ ਇੱਕ 94 ਨੰਬਰ ਐੱਫ ਆਈ ਆਰ ਹੈ ਜਿਹੜੀ ਕਿ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਧਰਨਾ ਲੱਗਿਆ ਸੀ, ਉੱਥੋਂ ਵੀ ਨੌਜਵਾਨਾਂ ਨੂੰ ਬਹੁਤ ਭਾਰੀ ਗਿਣਤੀ 'ਚ ਚੱਕ ਕੇ ਜੇਲ੍ਹਾਂ 'ਚ ਸਿੱਟਿਆ ਗਿਆ। ਔਰ ਮੈਂ ਇੱਕ ਸਾਂਝੀ ਵੀ ਕਰਨੀ ਚਾਹੂੰਗਾ ਕਿ 4 ਦਿਨ ਪਹਿਲਾਂ ਰਾਤ ਨੂੰ ਇੱਕ ਲੜਕੀ ਨੇ ਫੋਨ ਕੀਤਾ ਮੇਰੇ ਮੋਬਾਈਲ 'ਤੇ, ਉਹਨੇ ਕਿਹਾ ਜੀ ਕਿ ਅਸੀਂ ਸਟੂਡੈਂਟ ਹਾਂ, ਅਸੀਂ ਪੜ੍ਹਦੇ ਹਾਂ ਅਤੇ ਮੇਰਾ ਜਿਹੜਾ ਫਰੈਂਡ ਹੈ, ਕਿਉਂਕਿ ਸਾਡੇ ਰਿਸੋਰਸਿਸ ਬੜੇ ਲਿਮਿਟਡ ਹੈ, ਸੀਮਤ ਆ, ਅਸੀਂ ਗੁਰਦੁਆਰਾ ਸਾਹਿਬ 'ਚ ਰੋਟੀ ਖਾਂਦੇ ਹਾਂ। ਸੋ ਰਾਤ ਨੂੰ ਜਦੋਂ ਰੋਟੀ ਖਾਣ ਮੇਰਾ ਫਰੈਂਡ ਉੱਥੇ ਗਿਆ ਤਾਂ ਮੇਰੇ ਫਰੈਂਡ ਨੂੰ ਪੁਲਿਸ ਚੱਕ ਕੇ ਲੈ ਗਈ, ਉਹ ਸਟੂਡੈਂਟ ਸੀ, ਬੀ ਏ ਫਸਟ ਈਅਰ ਦਾ ਸਟੂਡੈਂਟ। ਇਸ ਤਰ੍ਹਾਂ ਦੀ ਕਾਰਵਾਈ ਜੇ ਪੰਜਾਬ ਸਰਕਾਰ ਕਰ ਰਹੀ ਹੈ ਤਾਂ ਕੀ ਇਹ ਸਾਨੂੰ ਧੱਕੇ ਨਾਲ ਬ੍ਰੈਂਡ ਨਹੀਂ ਕਰਨਾ ਚਾਹੁੰਦੇ ਐਂਟੀ ਨੈਸ਼ਨਲ? ਇਹ ਐਂਟੀ ਨੈਸ਼ਨਲ ਜਿਹੜੀ ਕੌਮ, ਦੇਸ਼ ਭਗਤਾਂ ਦੀ ਕੌਮ, ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਐਡਾ ਵੱਡਾ ਯੋਗਦਾਨ ਪਾਇਆ, ਉਹ ਨੌਜਵਾਨਾਂ ਦੇ, ਉਹ ਕੌਮ ਦੇ ਜਿਹੜੇ ਹੁਣ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਧੱਕੇ ਨਾਲ ਜੇ ਇਸ ਤਰੀਕੇ ਚੱਕ ਕੇ ਜੇਲ੍ਹਾਂ 'ਚ ਸੁੱਟੋਗੇ, ਹਰ ਕਿਸ ਬਰਦਾਸ਼ਤ ਨਹੀਂ। ਸੋ ਫਿਰ ਦੁਬਾਰਾ ਇੱਕ ਵਾਰੀ ਤੁਹਾਡੇ ਮਾਧਿਅਮ ਨਾਲ ਸੱਦਾ ਦਿੰਦੇ ਹਾਂ ਕਿ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ 28 ਸੈਕਟਰ ਦੇ ਵਿੱਚ ਹੈੱਡ ਆਫਿਸ ਹੈ, ਤੁਸੀਂ ਕਿਸੇ ਵੀ ਪਾਰਟੀ ਦੇ ਹੋ, ਤੁਸੀਂ ਪੰਜਾਬ ਦੇ ਕਿਸੇ ਵੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਤੁਸੀਂ ਉਰੇ ਆਓ। ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਵਚਨਬੱਧ ਹੈ ਕਿ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ, ਜਿਹੜੀ ਲੀਗਲ ਸਹੂਲਤ ਹੈ, ਉਹ ਮੁਫਤ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ। ਔਰ ਆਪਣੇ ਹਲਕਾ ਇੰਚਾਰਜਾਂ ਨੂੰ ਜਾਂ ਜਿਹੜੇ ਸਾਡੇ ਲੀਡਰਸ਼ਿਪ ਆ ਉਹਨੂੰ ਵੀ ਬੇਨਤੀ ਕਰ ਚੁੱਕੇ ਹਾਂ, ਰੋਜ਼ ਕਰਦੇ ਹਾਂ ਦਫ਼ਤਰ ਤੋਂ ਵੀ, ਕਿ ਆਪਣੇ ਤੌਰ 'ਤੇ ਵੀ ਉਹ ਆਪਣੇ ਹਲਕਿਆਂ ਦੇ ਵਿੱਚ ਦੇਖਣ ਕਿ ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਸਾਡੇ ਤੱਕ ਅਪਰੋਚ ਕਰੇ। ਔਰ ਇਸ ਤਰੀਕੇ ਦੇ ਨਾਲ ਹੁਣ ਜਿਹੜਾ ਸਾਡਾ ਇਹ ਅੰਕੜਾ, ਇਹ ਤਕਰੀਬਨ 80 ਦੇ ਕਰੀਬ ਹੈ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਲੀਗਲ ਹੈਲਪ ਦੇ ਰਿਹਾ, 79। ਅਤੇ ਹੋਰ ਵੀ ਜੇ ਕਿਸੇ ਨੂੰ ਇਹਦੀ ਜ਼ਰੂਰਤ ਹੈ ਤਾਂ ਉਹ ਸਾਡੇ ਤੱਕ ਪਹੁੰਚ ਕਰਨ, ਅਸੀਂ ਉਹਨਾਂ ਨੂੰ ਵੀ ਜਿੰਨੀ ਸੰਭਵ ਲੀਗਲ ਹੈਲਪ ਹੈ ਉਹ ਅਸੀਂ ਉਹਨਾਂ ਨੂੰ ਪਹੁੰਚਦੀ ਕਰਾਂਗੇ। ਹੋਰ ਕੋਈ ਕਿਸੇ ਦਾ ਵਿਦਿਆਰਥੀ ਜਿਹੜੇ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਨੌਲੇਜ 'ਚ ਨੇ ਜੀ, ਉਹ ਤਕਰੀਬਨ 8-9 ਨੇ, ਪਰ ਇਹ ਗਿਣਤੀ ਕਿਤੇ ਵੱਧ ਹੋਏਗੀ ਕਿਉਂਕਿ ਕਈ ਸਾਡੇ ਥਰੂ ਵੀ ਨਹੀਂ ਆਏ ਹੈਗੇ, ਕਈਆਂ ਨੇ ਹੋਰ ਆਪਣੇ ਵਕੀਲ ਸਾਹਿਬਾਨ ਖੜ੍ਹੇ ਕੀਤੇ ਨੇ, ਪਰ ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਪੇਪਰ ਚੱਲ ਰਹੇ ਸੀ। ਔਰ ਇਹ ਖਾਸ ਕਰਕੇ ਗਿਣਤੀ ਨੌਜਵਾਨਾਂ ਦੀ ਉਹੀ ਹੈ ਜਿਹੜੇ 20-22 ਸਾਲ ਦੇ, 23 ਸਾਲ ਦੇ ਨੇ, ਸੋ ਇਹ ਗਿਣਤੀ ਬੜੀ ਵੱਡੀ ਹੋਏਗੀ ਕਿ ਜਿਹੜੇ ਨੌਜਵਾਨਾਂ ਦਾ ਪੇਪਰ ਮਿਸ ਹੋਇਆ। ਨਹੀਂ, ਮੈਂ ਬੜਾ ਤੁਹਾਨੂੰ ਕਲੀਅਰ ਦੱਸਿਆ ਜੀ, ਮੈਂ ਤਾਂ ਆਂਕੜਾ ਦੇ ਰਿਹਾ ਕਿ 46, 47, 151 ਦੇ ਜਿਹੜੇ ਨੇ, 7-8 ਨੌਜਵਾਨ ਨੇ ਜਿਹੜੇ ਐੱਫ ਆਈ ਆਰ ਨੰਬਰ 94 ਜਿਹੜੀ ਸੋਹਾਣਾ ਥਾਣੇ ਦੇ ਵਿੱਚ ਦਰਜ ਕਰਕੇ ਜਿਹੜਾ ਉਹ ਧਰਨਾ ਚੁਕਾਇਆ ਗਿਆ, ਜਿਹੜੇ ਉਹਦੇ 'ਚ ਜੇਲ੍ਹਾਂ ਦੇ ਵਿੱਚ ਸਿੱਟੇ ਨੇ, ਉਸ ਤੋਂ ਬਿਨਾਂ 24 ਦੇ ਕਰੀਬ ਜਿਹੜੀਆਂ ਮੈਂ ਐੱਫ ਆਈ ਆਰਾਂ ਤੁਹਾਨੂੰ ਗਿਣਾਈਆਂ, ਬਾਬਾ ਬਕਾਲਾ ਸਾਹਿਬ, ਅਜਨਾਲਾ ਅਤੇ ਅੰਮ੍ਰਿਤਸਰ ਦੀਆਂ ਜਿਹੜੀਆਂ ਐੱਫ ਆਈ ਆਰਾਂ ਨੇ, ਉਹਦੇ ਜਿਹੜੇ ਨੌਜਵਾਨ ਨੇ ਇਹ ਸਾਰੇ ਨੇ। ਔਰ ਤੁਸੀਂ ਦੂਸਰੀ ਗੱਲ ਦੇਖੋ, ਤੁਸੀਂ 107-151 ਦੇ ਕੇਸ 'ਚ ਜਦੋਂ ਨੌਜਵਾਨਾਂ ਨੂੰ ਪੇਸ਼ ਹੀ ਲਈ ਲਿਆ ਜਾਂਦਾ, ਉਹਨਾਂ ਨੂੰ ਬਖਤਰਬੰਦ ਗੱਡੀਆਂ 'ਚ ਲੈ ਕੇ ਆਉਂਦੇ ਨੇ। ਮੇਰਾ ਸਭ ਤੋਂ ਵੱਡਾ ਰੋਸ ਇਸ ਗੱਲ ਕਰਕੇ ਹੈ ਕਿ ਇੱਕ ਨੌਜਵਾਨ ਸਿਰਫ ਇਸ ਗੱਲ ਕਰਕੇ ਕਿ ਉਹ ਪੰਜਾਬੀ ਨੇ, ਉਹਨਾਂ ਨੂੰ ਤੁਸੀਂ ਬਖਤਰਬੰਦ ਗੱਡੀਆਂ 'ਚ ਭਾਰੀ ਸੁਰੱਖਿਆ 'ਚ ਇਸ ਤਰੀਕੇ ਪੇਸ਼ ਕਰਦੇ ਹੋ ਜਿਵੇਂ ਪਤਾ ਨਹੀਂ ਉਹਨਾਂ ਨੇ ਕਿੱਡਾ ਕੁ ਵੱਡਾ ਕਾਰਨਾਮਾ ਕੀਤਾ। ਕੇਸ ਕੀ ਹੈ? 107-151 ਦਾ। ਸੋ ਕਿਤੇ ਨਾ ਕਿਤੇ ਤੁਹਾਡੀ ਮਾਨਸਿਕ ਜਿਹੜੀ ਹਾਲਾਤ ਨੇ ਉਹਨਾਂ ਨੂੰ ਚੋਟ ਜਿਹੜੀ ਭਗਵੰਤ ਮਾਨ ਸਰਕਾਰ ਕੇਂਦਰ ਦੇ ਕਹਿਣ 'ਤੇ ਪਚਾਰੀ ਹੈ, ਇਹ ਬਹੁਤ ਆਪਣੇ ਆਪ 'ਚ ਚਿੰਤਾ ਦਾ ਵਿਸ਼ਾ। ਅਸੀਂ ਤਾਂ ਪਹਿਲੇ ਦਿਨ ਹੀ ਕੁਐਸਚਨ ਰੇਜ਼ ਕੀਤਾ ਸੀ ਕਿ ਜੇ ਫੜਨਾ ਹੁੰਦਾ ਕਿਸੇ ਨੂੰ ਵੀ, ਕਿਸੇ ਦੇ ਵੀ ਖਿਲਾਫ਼ ਕੇਸ ਹੋਵੇ, ਤਾਂ ਪੁਲਿਸ ਦੀ ਇੱਕ ਨਾਰਮਲ ਪ੍ਰੈਕਟਿਸ ਹੈ ਕਿ ਜੇ ਉਹ ਬੰਦਾ ਘਰ ਰਹਿੰਦਾ ਤਾਂ ਉਹ ਸਵੇਰੇ ਉਹਨੂੰ ਚੁੱਪ ਕਰਕੇ ਘਰੋਂ ਫੜ ਲੈਂਦੇ। ਨਾਰਮਲ ਪ੍ਰੈਕਟਿਸ ਹੈ ਪੁਲਿਸ ਦੀ। ਅਤੇ ਇੱਥੇ ਤਾਂ ਹੁਣ ਜਿਹੜੀ ਮੈਂ ਤੁਹਾਨੂੰ ਹਰਿਆਣੇ ਦੇ ਗ੍ਰਹਿ ਮੰਤਰੀ ਦੀ ਸਟੇਟਮੈਂਟ ਦਿੱਤੀ ਹੈ, ਇਹ ਤਾਂ ਕੁਛ ਹੋਰ ਹੀ ਕਹਿੰਦੀ ਹੈ ਨਾ। ਮੈਂ ਤੁਹਾਡਾ ਤਾਂ ਹੀ ਧਿਆਨ ਵਾਰ ਵਾਰ ਉੱਥੇ ਲਿਆਉਂਦਾ ਪਿਆ ਵੀ ਗੱਲਾਂ, ਅਸੀਂ ਪਹਿਲੇ ਦਿਨ ਕਹਿ ਰਹੇ ਸੀ ਕਿ ਸਾਜਿਸ਼ ਹੈ, ਵੀ ਪੁੱਛੋ ਤਾਂ ਸਹੀ ਵੀ ਕਿੰਨੇ ਰੋਕਿਆ ਸੀ, ਵੀ ਨਾ ਹਰਿਆਣਾ ਗੌਰਮੈਂਟ ਨੂੰ ਵੀ ਕਿੰਨੇ ਰੋਕਿਆ ਸੀ ਅਤੇ ਪੰਜਾਬ ਗੌਰਮੈਂਟ ਨੂੰ ਵੀ ਕਿੰਨੇ ਰੋਕਿਆ ਸੀ ਵੀ ਜਾਣਾ ਨਹੀਂ। ਇਹਦੇ ਪਿੱਛੇ ਸਿਰਫ ਪੰਜਾਬ ਨੂੰ ਅਤੇ ਸਿੱਖ ਕੌਮ ਨੂੰ ਬਦਨਾਮ ਕਰਕੇ, ਦੇਸ਼ ਨੂੰ ਪੋਲਰਾਈਜ਼ ਕਰਕੇ ਵੋਟਾਂ ਲੈਣ ਦੀ ਵੱਡੀ ਰਾਜਨੀਤੀ ਹੈ।
ਅਸੀਂ ਸਪਸ਼ਟ ਕਹਿੰਦੇ ਹਾਂ ਉਹਦੇ 'ਚ ਕੀ ਗੱਲ। ਇਹ ਪੁਰਾਣਾ 80 ਵਾਲਾ ਜਿਹੜਾ ਮਾਹੌਲ ਹੈ ਉਹ ਪੰਜਾਬ 'ਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਨਹੀਂ ਅਸੀਂ ਤੇ ਜਿਹੜੀ ਹੈ ਜਿੱਥੇ ਜਿੱਥੇ ਲੀਗਲ ਹੈਲਪ ਲੋਕਾਂ ਦੀ ਲੋੜ ਹੈ ਉੱਥੇ ਲੀਗਲ ਹੈਲਪ ਕਰਾਂਗੇ। ਬਾਕੀ ਇਹ ਜਨਤਾ ਦੀ ਕਚਹਿਰੀ ਦੇ ਵਿੱਚ ਇਸ ਇਸ਼ੂ ਨੂੰ ਲੈ ਕੇ ਜਾਣਾ ਉਹ ਸਾਡਾ ਕੰਮ ਹੈ। ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਮੀਟਿੰਗ ਹੋਈ ਹੈ, ਹੁਣ ਅਕਾਲ ਤਖਤ ਸਾਹਿਬ ਵੀ ਜੋ ਫੈਸਲਾ ਕਰੇਗਾ ਉਹਦੇ ਨਾਲ ਵੀ ਅਸੀਂ, ਕਿਉਂਕਿ ਸਾਡੀ ਡਿਊਟੀ ਹੈ, ਜੋ ਉਹ ਹੁਕਮ ਸੁਣਾਉਣਗੇ ਉੱਥੇ ਵੀ ਅਸੀਂ ਡਟ ਕੇ ਪਹਿਰਾ ਦਿਆਂਗੇ। ਕਿਉਂਕਿ ਇਸ ਵੇਲੇ ਜਿਹੜੀ ਲੜਾਈ ਹੈ ਛੋਟੀ ਨਹੀਂ ਰਹਿ ਗਈ, ਲੜਾਈ ਬਹੁਤ ਵੱਡੀ ਰਹਿ ਗਈ, ਕਿਉਂਕਿ ਕੋਈ ਇਸ਼ੂ ਨਹੀਂ ਸੀਗਾ ਜਿਸ ਤਰੀਕੇ ਇਹ ਸਾਰਾ ਕੁਛ ਕੀਤਾ ਗਿਆ। ਇਹ ਬਿਲਕੁਲ ਜਿਹੜੀ ਹੈ ਇਹਦੀ ਜ਼ਰੂਰਤ ਨਹੀਂ ਸੀ ਕਿ ਉਸ ਲੈਵਲ ਦੀ, ਮੈਂ ਤਾਂ ਹੀ ਪੁੱਛ ਰਿਹਾ ਨਾ ਵੀ ਅਸੀਂ ਤੁਹਾਨੂੰ 10 ਦਿਨਾਂ ਬਾਅਦ ਪੁੱਛਦੇ ਹਾਂ ਵੀ ਦੱਸੋ ਨਿਕਲਿਆ ਕੀ। ਠੀਕ ਹੈ, ਬਿਲਕੁਲ, ਜੇ ਕੋਈ ਵੀ ਵਾਇਲੈਂਸ ਵਾਸਤੇ ਕਿਸੇ ਨੂੰ ਵੀ ਪ੍ਰਵੋਕ ਕਰਦਾ ਕੋਈ ਵੀ, ਕਿਉਂਕਿ ਪੰਜਾਬ 'ਚ ਤਾਂ ਦੇਖੋ ਨਾ ਤੁਸੀਂ ਵੀ ਕੋਈ ਮਾੜੀ ਜਿਹੀ ਸਰਕਾਰ ਦੇ ਖਿਲਾਫ਼ ਵੀ ਕੋਈ ਪੋਸਟ ਪਾਉਂਦਾ ਤਾਂ ਇੱਥੇ ਤਾਂ ਐਮਰਜੈਂਸੀ ਤੋਂ ਬਹੁਤ ਮਾੜੇ ਹਾਲਾਤ ਹੋ ਗਏ ਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਥੋੜ੍ਹੇ ਜਿਹੇ ਤਗੜੇ ਹੋਵੋ, ਕਿਉਂਕਿ ਠੀਕ ਹੈ ਜੋ ਵੀ ਫੈਸਲਾ ਕਰਨਗੇ ਅਸੀਂ ਤਾਂ ਉਹਨਾਂ ਦਾ ਜੋ ਵੀ, ਮੈਂ ਤਾਂ ਕਿਹਾ ਅਕਾਲੀ ਦਲ ਤਾਂ ਹਮੇਸ਼ਾ ਹੀ ਸਿਰ ਝੁਕਾਉਂਦਾ ਅਕਾਲ ਤਖ਼ਤ ਸਾਹਿਬ ਅੱਗੇ, ਜੋ ਵੀ ਉਹ ਫੈਸਲਾ ਕਰਨਗੇ ਅਸੀਂ ਉਹਦੇ ਡਟ ਕੇ ਉੱਤੇ ਪਰਦੇ। ਨਹੀਂ, ਪੰਜਾਬ ਨੂੰ ਤਾਂ ਪਹਿਲਾਂ ਵੀ ਬੜੀ ਪੁਰਾਣੀ ਐਸਟੈਬਲਿਸ਼ਡ ਪ੍ਰਯੋਗਸ਼ਾਲਾ ਦੇ ਤੌਰ ਦੇ ਉੱਤੇ ਪਹਿਲਾਂ ਬੜੀ ਵੱਡੀ ਲੈਬ ਪੰਜਾਬ 'ਚ ਸੈੱਟ ਕੀਤੀ ਗਈ ਸੀ। ਹੁਣ ਫਿਰ ਕੋਸ਼ਿਸ਼ ਹੋ ਰਹੀ ਹੈ ਕਿ ਉਹਨਾਂ ਜਿਹੜੇ ਹੈ ਕਦਮਾਂ ਦੇ ਉੱਤੇ ਚੱਲ ਕੇ ਉਸੇ ਰਸਤੇ ਚੱਲ ਕੇ ਅਤੇ ਫਿਰ ਇਹਨੂੰ ਬਦਨਾਮ ਕਰਕੇ, ਸਿੱਖ ਕੌਮ ਨੂੰ ਬਦਨਾਮ ਕਰਕੇ ਅਤੇ ਬਾਕੀ ਦੇਸ਼ ਦੇ ਵਿੱਚ ਪੋਲਰਾਈਜ਼ ਕਰਕੇ ਵੋਟਾਂ ਲਈਆਂ ਜਾਣ। ਦੇਖੋ ਅਕਾਲੀ ਦਲ ਦਾ ਇੱਕ ਵਾਰੀ ਨਹੀਂ, ਅਸੀਂ ਹਜ਼ਾਰ ਵਾਰੀ ਕਲੀਅਰ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਕਦੀ ਵੀ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਰਿਹਾ। ਔਰ ਮੈਂ ਕਹਿ ਰਿਹਾ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜੋ ਹੋ ਰਿਹਾ ਉੱਥੇ ਵੀ ਸਾਡੇ ਦੇਸ਼ ਦੀ ਸਰਕਾਰ ਨੂੰ, ਸਾਡੇ ਉੱਥੇ ਦੇ ਜਿਹੜੇ ਹਾਈ ਕਮਿਸ਼ਨ ਨੇ, ਜਿਹੜੀਆਂ ਅੰਬੈਸੀਆਂ ਨੇ, ਉਹਨਾਂ ਨੂੰ ਜਿਹੜੇ ਹੈਗੇ ਆ ਆਪਣੇ ਦੇਸ਼ ਦੇ ਭਾਈਚਾਰੇ ਨੂੰ, ਪੰਜਾਬੀ ਭਾਈਚਾਰੇ ਨੂੰ ਇਕੱਠੇ ਬੈਠ ਕੇ ਅਤੇ ਇਹ ਮਸਲੇ ਜਿਹੜੇ ਨੇ ਸੁਲਝਾਉਣੇ ਚਾਹੀਦੇ, ਗੱਲ ਨੂੰ ਵਧਾਉਣਾ ਨਹੀਂ ਚਾਹੀਦਾ। ਜੇ ਕੋਈ ਆਪਣਾ ਉੱਥੇ ਕੋਈ ਗਲਤੀ ਵੀ ਕਰਦਾ ਉਹਦੀ ਕੌਂਸਲਿੰਗ ਕਰਨੀ ਚਾਹੀਦੀ। ਜਿਹੜੇ ਜਿਸ ਤਰ੍ਹਾਂ ਦਾ ਮਾਹੌਲ ਅਸੀਂ ਇੱਥੋਂ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਕੋਈ 50-100 ਬੰਦੇ ਨਹੀਂ ਰਹਿੰਦੇ, ਲੱਖਾਂ ਦੀ ਗਿਣਤੀ 'ਚ ਪੰਜਾਬੀ ਉੱਥੇ ਰਹਿੰਦੇ ਨੇ, ਉਹਦੇ 'ਚੋਂ ਕਿੰਨੇ ਇਨਵਾਲਵ ਹੁੰਦੇ ਨੇ, ਇਹ ਜਾਣ ਬੁੱਝ ਕੇ ਫਿਗਰਸ ਵਧਾ ਚੜਾ ਕੇ ਪੇਸ਼ ਇੱਥੇ ਕੀਤੀਆਂ ਜਾ ਰਹੀਆਂ ਨੇ। ਉੱਥੇ ਕਿਸੇ ਕੰਟਰੀ ਚਲੇ ਜਾਓ, ਜਿਹੜੇ ਅਮੈਰੀਕਾ, ਕੈਨੇਡਾ, UK ਹੈ, ਇੱਥੇ ਕੋਈ ਪੰਜਾਬੀਆਂ ਦੀ ਗਿਣਤੀ ਤਾਂ ਉੱਥੇ ਤਾਂ ਪੂਰੇ ਦੇ ਪੂਰੇ ਸ਼ਹਿਰਾਂ ਦੇ ਸ਼ਹਿਰ ਪੰਜਾਬੀ ਨੇ। ਦੇਖੋ ਗੱਲ ਇਹ ਹੈ ਕਿ ਪੰਜਾਬੀਆਂ ਨੂੰ ਤਾਂ ਨੈਸ਼ਨਲ ਫਲੈਗ ਦੀ ਜਿੰਨੀ ਇੱਜ਼ਤ ਹੈ, ਕਿਉਂਕਿ ਜਿੰਨੀਆਂ ਵੱਡੀਆਂ ਕੁਰਬਾਨੀਆਂ ਪੰਜਾਬੀਆਂ ਨੇ, ਸਿੱਖ ਕੌਮ ਨੇ ਦੇਸ਼ ਆਜ਼ਾਦ ਕਰਾਉਣ ਵਾਸਤੇ ਕੀਤੀਆਂ, ਅਤੇ ਜੇ ਇਹਨਾਂ ਨੂੰ ਜਿਹੜਾ ਰਾਸ਼ਟਰੀ ਝੰਡੇ ਦਾ ਸਨਮਾਨ ਸਮਝਾਉਣਾ ਪਏਗਾ ਅਤੇ ਫਿਰ ਹੋਰ ਬਾਕੀਆਂ ਨੂੰ ਕੀ ਕਰਾਂਗੇ। ਇਸ ਕਰਕੇ ਇਹ ਜਿਹੜੀ ਹੈਗੀ ਹੈ ਦੇਸ਼ ਪ੍ਰਤੀ ਦਾ ਜਜ਼ਬਾ ਜਿਹੜਾ ਹੈਗਾ ਇਹ ਪੰਜਾਬੀਆਂ ਦੇ ਵਿੱਚ ਤਾਂ ਖੂਨ ਦੇ ਵਿੱਚ ਆ, ਕਿਉਂਕਿ ਸਭ ਤੋਂ ਵੱਡਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜ਼ੋਰ ਹੀ ਸਾਡਾ ਲੱਗਿਆ। ਕਾਲ ਕੋਠੜੀਆਂ 'ਚ ਸਭ ਤੋਂ ਵੱਧ ਪੰਜਾਬ ਦੇ ਗਏ, ਸਿੱਖ ਕੌਮ ਹਮੇਸ਼ਾ ਸਭ ਤੋਂ ਅੱਗੇ ਹੋ ਕੇ ਰਹੀ ਹੈ। ਇਸ ਕਰਕੇ ਇਹ ਤਾਂ ਜਾਣ ਬੁੱਝ ਕੇ ਜਿਹੜੇ ਆ ਹਾਲਾਤ ਇਸ ਤਰ੍ਹਾਂ ਦੇ ਪੇਸ਼ਕਾਰੀਆਂ ਕੀਤੀਆਂ ਜਾਂਦੀਆਂ ਨੇ ਕਿ ਹਰ ਵਾਰੀ ਜਿਹੜਾ ਤੁਹਾਨੂੰ ਨਵੀਂ ਜਾ ਕੇ ਸਰਟੀਫਿਕੇਟ ਲਾਈਨ 'ਚ ਲੱਗ ਕੇ ਲੈਣਾ ਪੈਂਦਾ ਕਿ ਮੈਂ ਦੇਸ਼ ਭਗਤ ਹਾਂ ਕਿ ਨਹੀਂ ਹੈ, ਜਿਹਦੇ 'ਤੇ ਅਸੀਂ ਹਮੇਸ਼ਾ ਇਤਰਾਜ਼ ਕਰਦੇ, ਕਿਉਂਕਿ ਜਿਸ ਕੌਮ ਦਾ ਐਡਾ ਵੱਡਾ ਸ਼ਾਨਾ ਮਤਾ ਇਤਿਹਾਸ ਹੋਵੇ ਉਹਨੂੰ ਕੋਈ ਪੁਆਇੰਟ ਆਊਟ ਹੀ ਕਿਉਂ ਕਰੇ ਇਸ ਗੱਲ ਵਾਸਤੇ। ਇਹਦੇ ਨਾਲ ਫੌਜ ਤਿਆਰ ਕੀਤੀ ਜਾ ਰਹੀ ਸੀ,
ਇਹਦੇ ਨਾਲ ਜੁੜਿਆ ਹੋਇਆ ਇੱਕ ਇਹ ਵੀ ਹੈ, ਪੁਲਿਸ ਨੇ ਉਹ ਫੋਟੋਜ਼ ਔਰ ਫਲੈਗ ਦਿਖਾਏ ਨੇ, ਪੁਲਿਸ ਨੇ ਪੂਰਾ ਉਸਨੂੰ ਕਿਹਾ ਕਿ ਸੈਂਸ਼ਨਲਾਈਜ਼ ਕੀਤਾ ਜਾ ਰਿਹਾ ਸੀ, ਪੁਲਿਸ ਨੇ ਉਹ ਤੱਥ ਪੇਸ਼ ਕੀਤੇ ਨੇ, ਉਸਨੂੰ ਕਿਵੇਂ ਦੇਖਦੇ ਹੋ, ਕਿਆ ਉਸਨੂੰ ਵੀ ਚੈਲੰਜ ਕੀਤਾ ਜਾਏਗਾ? ਕਿ मैं कर रहा पंजाब की हिस्टरी की गल, मैं गल कर रहा कि जेडे वो दिखाया गया जो कुछ वो पार्ट ऑफ रिकॉर्ड है, पार्ट ऑफ हिस्टरी है, तो सारे कितने अवेलेबल है। और दूसरी जी गल है कि श्रोमणी अकाली दल की जी अज की लड़ाई असी लड़ रहे हैं, साडा बड़ा सीधा जा मकसद है कि तुसी अगर एक केस दे विच एक बहुत ज़्यादा हाइप्ड सिचुएशन दे विच बेकसूर नौजवानों नू उहदे च इनवॉल्व कर रहे हो। देखो सरकार नू एक लाइन ड्रॉ करनी पवेगी, सरकार नू अकंपलिस ते सपोर्टर दा फर्क समझना पवेगा। ये जिहड़े नौजवानों नू चक्किया जा रहा, मैं बार बार रिट्रेट कर रहा कि ये पढ़न वाले नौजवान ने, तुसी पाड़ू नौजवानों नू पेंट कर रहे हो कि ये दूसरी लहर के नौजवान ने, ये उत्ते सानू सख्त ऑब्जेक्शन है। क्योंकि अगर थोड़ा पुलिस का अपना केस ही 107-151 का है तो ये तो अगे तो रहन नू कुछ नहीं कहनू रह नहीं जाता, क्योंकि पुलिस के मुताबिक 107-151 दे विच ने। सो अगर वह नौजवानों नू तुसी चक के जेलों के सुट रहे हो, उन्होंने बेवजह तुसी नैशनल इंटरनेशनल लैवल से एंटी नैशनल पेंट करन दी कोशिश कर रहे हो, उहदे खिलाफ श्रोमणी अकाली दल की लड़ाई है और उस लड़ाई नू श्रोमणी अकाली दल का लीगल सेल लेके चल रहे। नहीं मैं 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 जिहड़ा क्वेश्चन स्टार्टिंग ते अंकड़ा दिता सी ना, उहदा बड़ा खास मकसद सी कि असीं दसदे नूं डीकिया कि एडा वड्डा ऑपरेशन पंजाब च होया, असी वेट करते सी भी उहदी आउटकम कोई बड़ी वड्डी निकलेगी जिस लैवल दे उत्ते केंद्र भी पब्बा पार होया पिया, सारी स्टेट की पुलिस भी हुई है। तो आ जाके कल दी डीजीपी साहब की स्टेटमेंट तो मैं दस्या कि उन्होंने कहा कि 40 कु बंदे है जिन्हां दे खिलाफ थोड़ा बहुता केस बनता, 40 तो 8 सिर्फ वह ने अज वाला पा के जिहड़े NSA च होए ने, तो साडी 3.25 करोड़ की आबादी है, इन्हां दे विचों भी कोई उदां दा कोई केस 40 दे खिलाफ नहीं हैगा कि जिहड़ा तुसीं कहो भी कोई देश दे विरुद्ध कोई वड्डी साजिश सी, कोई बड़े बंब ब्लास्ट होए आ, कोई बड़े वड्डे इन्हां ने नुकसान कर दिते आ, कोई बड़े वड्डे उस तरह दे वैपन निकले आ, कोई बंब निकले आ, कोई बरूद निकले आ, कोई दूजा निकलिया, वह भी नहीं कुछ निकलिया। तो फिर पेशकारी इस लैवल की किन्ने कीती? मैं तो एक ना हुण तुहाडे ते इह एलीगेशन लग जाण सारियां, तो निकले विचों कख भी ना, 3.25 करोड़ की आबादी है जिन्हों तुसी बंद करके रखिया, इंटरनेट जिदा बंद करके रखिया, सारी दुनिया ने जिन्हों कट के रखिया भी पता नहीं ये देश नालों कितने सारे भज चलिया, तो विचों आ जाके निकलिया कि खोदिया पहाड़ निकलिया चूहा, भी हुण तुसी दस नहीं पा रहे भी इन्हां को निकलिया की। वार वार हुण अमृतपाल के दुआले ही है ना मीडिया घुमाई जांदे हो, ठीक है, तो बस जिहड़े उहदे नाल दे निकले आ, जे कोई गल हुंदी तो सारे नाल दे फड़े आ, सारे तुसी इंटरोगेट कर ले आ, तो जे कोई गल निकलनी सी जी अमृतपाल को हैगी है वह सारे को होनी सी, जे बेचारे 8-10 ना रेंदे सी, ये बाकी तो सारे तुहाडे कब्जे च ही है ना, दो ही बाहर रह गए, तो की निकलिया इन्नी देर तो इस तरीके गल वधा चढ़ा के क्यों पेश की गई? हुण मेरे फोन च मेरिया स्टूडेंट लाइफ दी फोटो पईआं, मेरे घर भी पईआं, मेरे दोस्तों कोल भी पईआं, ते कल नूं कोई मेरी पा दे किसी दी दोस्त फोटो तो की करा, हुण इह की पता कदों दी फोटो है, कदों दी की इहदी रेलीवेंस है, इह तां जिहड़े फोटो पाउंदे उहनूं नाल पुछो भी भाई इहदे की मतलब की है, दस हुण फोटो किसी दी कहड़ी डेट दी है, कदों दी है, किहड़े साल दी है, कित्थे घूमदिआं दी है, ठीक है ना, उस बंदे दी फोटो तुहाडी जिंदगी च तुहाडे दोस्तां नाल दूजे नाल हजार जगह दी फोटो होणगीआं, ਇਹਦੇ ਚ ਫੋਟੋਆਂ ਤੇ ਹੁਣ ਕੀ ਕਮੈਂਟ ਕਰਕੇ ਕੇ ਵੀ ਸਵਾਲ ਚੱਲ ਰਿਹਾ ਕਿ ਪਹਿਲੀ ਵਾਰ ਹੋਏਗਾ ਕਿ ਜਿਹੜੇ ਲਾਇਸੈਂਸੀ ਹਥਿਆਰ ਨੇ ਉਹਨਾਂ ਹਥਿਆਰਾਂ ਨੂੰ ਕਹਿ ਕੇ ਫੋਰਸ ਬਣਾ ਲਓ ਕਿ ਗਨਮੈਨਾਂ ਨੂੰ ਗਨਮੈਨਾਂ ਨੂੰ ਫੋਰਸ ਬਣਾ ਲਓ, ਪਹਿਲਾਂ ਹੁੰਦੇ ਸੀ ਕਮਾਂਡੋ ਫੋਰਸ ਦਾ ਪਰਸਨਲ ਆਪਰੇਸ਼ਨ, ਨਹੀਂ ਮੈਂ ਇਹੀ ਕਿਹਾ ਨਾ ਮੈਂ ਇਹੀ ਚੀਜ਼ਾਂ ਪੁਆਇੰਟ ਆਊਟ ਕੀਤੀਆਂ ਨਾ ਵੀ ਨਾ ਤਾਂ ਕੋਈ ਉਦਾਂ ਦਾ ਹਥਿਆਰ ਲੱਭਿਆ, ਸਿੰਗਲ ਬੈਰਲ ਅਤੇ ਡਬਲ ਬੈਰਲ ਆਮ ਪਿੰਡਾਂ 'ਚ ਲੋਕਾਂ ਕੋਲ ਲਾਇਸੈਂਸੀ ਹਥਿਆਰ ਨੇ ਜਿਨ੍ਹਾਂ ਦੇ ਕੋਲ ਮੋਟਰਾਂ ਬਾਹਰ ਨੇ, ਕੋਈ ਮੰਡ 'ਚ ਰਹਿੰਦੇ ਨੇ, ਕੋਈ ਦੂਜੇ ਰਹਿੰਦੇ ਨੇ, ਸਾਰਿਆਂ ਨੂੰ ਕੋਈ ਨਾ ਕੋਈ ਜਿਹੜੀ ਹੈ ਸੇਫਟੀ ਵਾਸਤੇ ਧਿਆਨ ਰੱਖਣਾ ਪੈਂਦਾ ਹਨੇਰੇ ਸਵੇਰੇ ਵਾਸਤੇ, ਤੇ ਅਸੀਂ ਇਹੀ ਤਾਂ ਕਹਿ ਰਹੇ ਹਾਂ, ਅਸੀਂ ਤਾਂ ਇਹੀ ਕਹਿ ਰਹੇ ਹਾਂ। ਮੈਂ ਇੱਕ ਚੀਜ਼ ਐਡ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਜਿੰਨੀਆਂ ਹੁਣ ਤੱਕ ਮੈਂ ਤੁਹਾਨੂੰ 4-5 FIR ਗਣਾਈਆਂ ਜੀ, ਉਹ ਚਾਰੇ 5 FIR 'ਚ ਜੇ ਸਭ ਤੋਂ ਕੋਈ ਵੱਡਾ ਸੈਕਸ਼ਨ ਹੈ ਤਾਂ ਉਹ 307 ਹੈ, 307 ਅਟੈਂਪਟ ਟੂ ਮਰਡਰ ਜਾਂ ਆਰਮਜ਼ ਐਕਟ, ਸਭ ਤੋਂ ਵੱਡੇ ਸੈਕਸ਼ਨ ਨੇ ਸਾਰੀ FIR 'ਚ 2 ਨੇ।
ਤੇ ਇਹੀ ਪਹਿਲੇ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਇਹ ਕੇਸ ਹੀ 307 ਆਰਮਜ਼ ਐਕਟ ਦਾ ਸੀ। ਅਜਨਾਲੇ ਥਾਣੇ ਦੀ ਘਟਨਾ ਦੇ ਉੱਤੇ ਜੋ ਕੁਛ ਅਜਨਾਲੇ ਹੋਇਆ ਉਹਨੂੰ ਨਿੰਦਾ ਵੀ ਕੀਤੀ ਔਰ ਕਿਹਾ ਕਿ ਐਕਸ਼ਨ ਲੈਣਾ, ਐਕਸ਼ਨ ਹੀ ਇਹ ਲੈਣਾ ਚਾਹੀਦਾ ਸੀ 307 ਦਾ, ਪਰ ਉਹਨੂੰ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਲੱਗੇ ਇਸ ਤਰੀਕੇ ਦੇ ਨਾਲ ਐਂਟੀ ਨੈਸ਼ਨਲ ਵਾਲੇ ਪਾਸੇ ਨੂੰ ਤੁਰੇ ਕਿ ਅੱਜ ਅਸੀਂ ਲਿਆ ਕੇ 10 ਦਿਨਾਂ ਬਾਅਦ ਵੀ ਉੱਥੇ ਹੀ ਖੜੇ ਹਾਂ, ਪਰਚੇ ਅੱਜ ਵੀ 307 ਦੇ ਤੇ ਆਰਮਜ਼ ਐਕਟ ਦੇ ਨੇ। ਨਹੀਂ ਐਨ ਐਸ ਏ ਤਾਂ ਅਸੀਂ ਤਾਂ ਬੇਸ ਪੁੱਛਦੇ ਹਾਂ, ਤੁਸੀਂ ਲਾਉਣੀ ਹੈ ਸਰਕਾਰ ਉਹ ਲਾਉਣੀ ਹੈ, ਉਹ ਤਾਂ ਬੇਸ ਤਾਂ ਦੱਸ ਦਿਓ, ਹੁਣ 10 ਦਿਨ ਹੋ ਗਏ। ਹੁਣ ਜਿਹੜਾ ਉਹ ਹੈਗਾ ਪ੍ਰਧਾਨ ਮੰਤਰੀ ਵੱਜ ਕੇ ਵਾਲਾ, ਕੀ ਉਹਦੇ 'ਤੇ ਦੱਸੋ ਵਿਚਾਰੇ ਨੇ ਵੀ ਉਹਦੇ ਵੀ ਇਹ ਸਵੇਰੇ ਪੱਠੇ ਲੈਣ ਚਲੇ ਗਿਆ ਸੀ ਜਾਂ ਸ਼ਾਮ ਨੂੰ ਚਲੇ ਗਿਆ ਸੀ ਜਾਂ ਵੀਡੀਓ ਪਾਤੀ ਵਿਚਾਰੇ ਨੇ, ਕੀ ਲਾ ਦੋਗੇ ਉਹਦੇ 'ਤੇ ਦੱਸੋ। ਐਨ ਐਸ ਨਹੀਂ, ਜਿਹੜੀ ਪੁਲਿਸ ਉਹ ਮੈਪ ਦਿਖਾ ਰਹੀ ਹੈ ਉਹੀ ਬੇਕਸੂਰ ਨੌਜਵਾਨਾਂ ਨੂੰ ਵੀ ਚੱਕ ਰਹੀ ਹੈ ਨਾ, ਤਾਂ ਪਰਸੈਪਸ਼ਨ ਤਾਂ ਉੱਥੇ ਹੀ ਬਦਲ ਰਹੀ ਹੈ ਸਾਰੀ। ਕਿਹਦੇ ਕਹੇ 'ਤੇ ਕੰਮ ਹੋ ਰਿਹਾ, ਕੌਣ ਕਰਵਾ ਰਿਹਾ, ਇਹ ਕੇਂਦਰ ਕੇਜਰੀਵਾਲ ਸਾਹਿਬ ਤੋਂ ਕਰਾ ਰਿਹਾ, ਕੇਜਰੀਵਾਲ ਭਗਵੰਤ ਮਾਨ ਸਾਹਿਬ ਤੋਂ ਕਰਾ ਰਹੇ ਨੇ। ਉਹ ਚੀਮਾ ਸਾਹਿਬ ਨੇ ਬਾਰ ਬਾਰ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਹੈ ਕਿ 10 ਦਿਨਾਂ ਬਾਅਦ ਐਨ ਐਸ ਏ ਦਾ ਦੱਸੋ ਤਾਂ ਸਹੀ, ਸਰਕਾਰ ਨੂੰ ਦੱਸਣਾ ਤਾਂ ਪਊਗਾ ਨਾ ਕਿ ਐਨ ਐਸ ਏ ਕਿਸ ਆਧਾਰ ਦੇ ਉੱਤੇ ਲੱਗੀ ਹੈ। ਸੋ ਪਰਸੈਪਸ਼ਨ ਤਾਂ ਸਾਡੀ ਆਪਣੀ ਸਰਕਾਰ ਸਾਡੀ ਬਦਲ ਰਹੀ ਹੈ। ਅਸੀਂ ਤਾਂ ਜਾਣਕਾਰੀ ਮੰਗ ਰਹੇ ਹੁਣ, ਹੁਣ ਤਾਂ ਦੱਸ ਦਿਓ, 10 ਦਿਨ ਹੋ ਗਏ ਕਾਫੀ ਹੁੰਦੇ। ਯਾਰ ਪਹਿਲਾਂ ਦੱਸਣ ਤਾਂ ਸਹੀ ਵੀ ਉਹਨਾਂ ਦੇ ਕੇਸ ਕੀ ਹੈ, ਕਿਸੇ ਤੇ ਹੁਣ ਕੋਈ ਆਪਣੇ ਕੋਈ ਰਾਈਫਲ ਨਵੀਂ ਲੈ ਕੇ ਤੇ ਖੇਤਾਂ 'ਚ ਉੱਥੇ ਬੈਠਾ ਕੋਈ 2 ਫਾਇਰ ਕਰਦਾ ਤੇ ਉਹਦੇ 'ਤੇ ਕੀ ਕੇਂਦਰ ਜਾ ਕੇ ਉੱਥੇ ਧਰ ਲਓਗੇ? ਜੋ ਕਿਸੇ ਤੇ ਦਫਾ ਬਣਦੀ ਉਹ ਹੀ ਲਾਓਗੇ ਨਾ, ਜੇ ਉਹਦਾ ਹਥਿਆਰ ਦਾ ਲਾਇਸੈਂਸ ਨਹੀਂ ਹੈ ਤੇ ਜੋ ਉਹਦੀ ਬਣਦੀ ਉਹ ਕਾਨੂੰਨ ਦੇ ਮੁਤਾਬਿਕ ਉੱਤੇ ਕਾਰਵਾਈ ਕਰ ਲਓ। ਅਸੀਂ ਕਦੋਂ ਕਹਿੰਦੇ ਹਾਂ, ਜੇ ਕਿਸੇ ਦੇ ਉਦਣ ਵੀ ਅਸੀਂ ਕਿਹਾ ਸੀ ਵੀ ਜਿੰਨਾ ਕੁ ਕਿਸੇ ਦਾ ਕਸੂਰ ਹੈ, ਜੇ ਕਿਸੇ ਨੇ ਡੰਡਾ ਮਾਰਿਆ ਡੰਡੇ ਮਾਰੇ ਦਾ ਐਕਸ਼ਨ ਕਰ ਲਓ। ਠੀਕ ਹੈ, ਹੁਣ ਉਹਦੇ 'ਤੇ ਧੱਕੇ ਨਾਲ ਤਾਂ ਨਹੀਂ ਨਾ ਵੀ ਤੁਸੀਂ ਉਹਨੂੰ ਉੱਤੇ ਐਨ ਐਸ ਏ ਲਾ ਦਿਓ। ਯਾਰ ਸਾਰੇ ਪਿੰਡਾਂ 'ਚ ਬਣੀਆਂ ਹੁੰਦੀਆਂ ਨਹਿਰ ਦੇ ਕੰਢੇ ਫਾਇਰਿੰਗ ਰੇਂਜ ਹੁੰਦੀ ਹੈ, ਆ ਜਿੰਨੇ ਮੰਡ ਦੇ ਕੰਢੇ ਪਿੰਡਾਂ ਜਿੱਥੇ ਮਰਜ਼ੀ ਚਲਾਈ ਜਾਓ ਉੱਥੇ ਕੌਣ ਪੁੱਛਦਾ? ਆ ਟਿੱਬਿਆਂ ਵਾਲੇ ਪਿੰਡ ਨੇ ਉੱਥੇ ਫਾਇਰਿੰਗ ਰੇਂਜ ਹੁੰਦੀਆਂ ਸਾਰੀਆਂ, ਹੋਰ ਕੀ ਹੁੰਦੀਆਂ ਫਾਇਰਿੰਗ ਰੇਂਜ ਕੀ ਹੁੰਦੀ ਦੱਸੋ, ਹੋਰ ਕੀ ਹੁੰਦੀ ਉੱਥੇ? ਇਹ ਕਿਹੜਾ ਸਪੋਰਟਸ ਵਾਸਤੇ ਉਹਨਾਂ ਨੂੰ ਟਾਰਗੇਟ ਚਾਹੀਦੇ ਹੁੰਦੇ, ਉੱਦਾਂ ਹੀ ਚਲਾ ਕੇ ਦੇਖਣੀ ਹੁੰਦੀ? ਆਹੋ ਤੇ ਪਿੰਡਾਂ 'ਚ ਉੱਥੇ ਨਹੀਂ, ਅਕਾਲੀ ਦਲ ਇਹ ਤਾਂ ਨਹੀਂ ਕਹਿੰਦੇ ਕਿ ਇੱਥੇ ਐਨ ਐਸ ਏ ਲਾ ਦਿਓ। ਉਹ ਤਾਂ ਜੇ 2 ਬੰਦੇ ਲੜਦੇ ਆ ਕਿਸੇ ਦਾ ਦੂਜੇ ਨਾਲ ਲੜਦਾ ਤੇ ਜਿੰਨਾ ਕੋਈ ਹੁੰਦਾ ਅਗਲਾ ਕਹਿੰਦਾ ਜੀ ਮੇਰੀ ਕਾਰਵਾਈ ਕਰੋ, ਪਰ ਉਹ ਤਾਂ ਨਹੀਂ ਕਹਿੰਦਾ ਵੀ ਉਹਦਾ ਤੁਸੀਂ ਇਸ ਤਰ੍ਹਾਂ ਟ੍ਰੀਟਮੈਂਟ ਕਰੋ। ਜੇ ਤੁਹਾਡੇ ਨਾਲ ਕੋਈ ਲੜੇਗਾ ਤੁਸੀਂ ਇਹ ਕਹੋਗੇ ਦੇ ਖਿਲਾਫ਼ ਐਕਸ਼ਨ ਲਓ, ਪਰ ਉਨਾ ਹੀ ਕਹੋਗੇ ਵੀ ਜਿੰਨਾ ਮੇਰੇ ਨੇ ਬੀਜੇਪੀ ਖਿਲਾਫ਼ ਕੀਤੀ। ਉਹਦਾ ਨਾਰਮਲ ਰੂਟੀਨ 'ਚ ਦੁਨੀਆਦਾਰੀ ਹੈ, ਜੇ ਬਲੱਡ ਪ੍ਰੈਸ਼ਰ ਹੋਊਗਾ ਉਹਦੀ ਗੋਲੀ ਖਾਓਗੇ ਜੀ, ਓਪਨ ਹਾਰਟ ਸਰਜਰੀ ਥੋੜਾ ਕਰ ਦੇਣੀ ਉਹਦੀ ਬੰਦੇ ਦੀ। ABP ਸਾਂਝਾ, ਜੋਸ਼, ਜਜ਼ਬਾ, ਜਨੂੰਨ।